जस पंजाबी देखते हुए सारे दर्शकों ने मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता साडी कवरेज लगातार रही है दिल्ली तो ते जो फार्मर्स दा अंदोलन इत्थे चल रहा है साडी टीम इत्थे पहुंच के तुहानू दस रही है वक वक ऑन द ग्राउंड अपडेट्स मैनू बड़ी खुशी हो रही है कि मैनू इस कवरेज दे विच इत्थे अंदोलन दे विच पार्टिसिपेट करन दा मौका मिलिया मैं दसना चाहुंदी हां तुहानू कि अज ए प्रोग्राम टीम दे नाल मैं तुहाडे कोल दिल्ली तो प्रेजेंट कर रही हाँ लाइव तुहाडे नाल जुड़े हाँ दिल्ली तो वक वक गैसट्स तुहाडे नाल लैके आया पूरा हफ्ता साडी कवरेज इस तरह रहेगी तुहानू ग्राउंड दी भी अपडेट्स दवांगे तुसी सानू कॉल करके पुछ सकदे हो किस तरह इत्थे दे हालात इत्थे दा माहौल डिवेलप हो रहा मैं तुहाडे नाल शेयर करांगी जो सारी चीज़ां मैनू वेखण नू मिल रही मैं सिर्फ इन्ना थोड़ा जिहा कहना चाहुंदी हाँ जो कुछ पिछले दिनां च मैं एक्सपीरियंस किया है सिंघू बॉर्डर ते खुद जाके इदां दी कोई चीज़ हिस्टरी विच मैनू नहीं लगता इन्ने वड्डे लैवल ते वेखण नू मिली होएगी एंड जो वो सारी रिपोर्टिंग तुहानू वख वख होर आउटलेट्स तों सुनण नू मिल रही है कि ये इस तरह की ए माड़ी प्रोटेस्ट है या ज़्यादा गिनती नहीं हैगी लोकां दी या उत्थे यू नो होर तरह के कम हो रहे हैं इदां दी कोई गल नहीं हैगी बिल्कुल मैं तुहानू दसना चाहुंदी हाँ सब तो पहले इन्नी वड्डी गिनती हैगी लोकां दी इन्नी डाइवर्सिटी है अपने जो सारे थे जुड़े हन आए है अपना सब कुछ छड़ के आए है एंड इन्नी तुसी कह लो एकता डिवेलप हो रही है आई मीन इट्स कोई मेरे को शब्द नहीं हैगे कुछ वीडियोज़ तुसी वेख सकते हो होर भी तुहाडे नाल प्रेजेंट करांगे जो साडे यू नो पिछले कुछ दिनों कवरेज कर रहे हैं इतों एक स्पेशल प्रोजेक्ट तुहाडे लैके आ रहे हैं जल्द उहदे भी डिटेल्स शेयर करांगे इस अंदोलन नू लैके ते किस तरह एदी कहानी तुहाडे तक पहुंच सकती है उन्हां तक पहुंच सकती है जो अज नहीं इत्थे ऑन द ग्राउंड जुड़ पा रहे साडा तां फर्ज बनता है मीडिया होने के नाते फ्री फेयर एंड फीयरलैस मीडिया होने के नाते तुहाडे कोल हर एक वो जानकारी पहुंचाउण दे लई सो इन द इंटरेस्ट ऑफ टाइम आई नो थोड़ा जिहा अज प्रोग्राम लेट शुरू होया बिकॉज वंस अगैन आपां इत्थों दिल्ली तो ब्रॉडकास्ट कर रहे हैं तुहाडे नाल मैं अपने गैसट्स नू इंट्रोड्यूस कराना चाहुंदी हाँ एक बहुत ही वधिया पैनल सानू ज्वाइन करे इस ही मुद्दे ते डिस्कशन करन लई एंड आई जस्ट वॉन्ट यू टू सी क्विक वीडियो जो साडी टीम ने बनाई सी कि किस तरह ग्राउंड ते माहौल डिवेलप हो रहा है यू नो एक जो फीलिंग है जो तुहानू सुनन नू मिले कि थोड़ा मेला भी फील हो रहा है थोड़ा मोर्चा भी हैगा मोर्चा तो डेफिनेटली है बट जिस तरह लोग पॉजिटिव फीलिंग रख रहे हैं इट्स रियली अमेजिंग बट लेट्स गेट द शो स्टार्टेड साढ़े नाल अज बहुत ही आप कह सकते हैं वेल अकॉम्पलिश्ड बिजनेस साइड तो पैनल जुड़े है एंड आप इस ही पक्ष तो अज गल करनी है कि इस प्रोटेस्ट दे विच बिजनेस का की रोल हैगा खास करके जो साड़ी पंजाबी लैड बिजनेसिज हैं जिन्हों की एक प्रेजेंस तुसी कह लो चंडीगढ़ या पंजाब दे विच वक वक इंडिया दे एरियाज विच हैगी ओ किस तरह अपना प्रेशर पा के इस संघर्ष दे विच सपोर्ट कर सकते हैं किसान गवर्नमेंट नू मोटिवेट कर सकते कि तुसी इस कॉन्फ्लिक्ट नू रिजॉल्व करो जल्द तो जल्द सो प्लीज जॉइन मी इन वेलकमिंग साडा पैनल अज दे प्रोग्राम दे विच सब तो पहले तुहानू सारयां नू स्वागत सत श्री अकाल साडे नाल जुड़े हन ऑफकोर्स सुखविंदर सिंह केला जी सीईओ फाउंडर आईटी बाय डिजाइन आल्सो जॉइनिंग अस इज मिस्टर जसवीर गिल फ्रॉम कैलिफोर्निया सीईओ अलर्ट एंटरप्राइजेज एंड मिस रूबी दियोल सीओओ ऑफ अलर्ट एंटरप्राइजेज वंस अगेन सारिया नू प्रोग्राम दे विच स्वागत इट्स अ प्लेजर टू हैव यू मैं दिल्ली तो ज्वाइन कर रही हाँ सनी जी तुसी न्यू जर्सी तो साडे नाल जुड़े हो जसवीर जी रूबी जी तुसी कैलिफोर्निया तो जुड़ रहे हो दिस इज ट्रूली एन इंटरनेशनल प्रोग्राम मैं व्यूअर्स नू कहांगी कि तुसी भी जित्थों जित्थों साडे नाल जुड़े हो तुसी जरूर कॉल करके प्रोग्राम दे विच शामिल होवो सब तो पहले मैं दसना चाहुंदी हाँ सनी जी तुसी पहले भी साडे नाल आके वख वख प्रोग्राम्स करदे हो सिख अमेरिकन चेंबर ऑफ कॉमर्स वल्लों
ਤੁਸੀਂ ਜੋ ਬਿਜ਼ਨਸ ਦਾ ਰੋਲ ਹੁੰਦਾ ਹੈ ਸਾਡੀ ਕੌਮ ਦੇ ਮਸਲਿਆਂ ਵਿੱਚ, ਤੁਸੀਂ ਹਮੇਸ਼ਾ ਉਸ ਚੀਜ਼ ਨੂੰ ਸਾਡੇ ਨਾਲ ਸਾਂਝਾ ਕਰਦੇ ਹੋ ਅਤੇ ਇਸ ਫਾਰਮਰਸ ਪ੍ਰੋਟੈਸਟ ਨੂੰ ਲੈ ਕੇ ਵੀ ਪਿਛਲੇ ਹਫ਼ਤੇ ਸਾਡੀ ਗੱਲ ਹੋਈ ਸੀ ਪ੍ਰੋਗਰਾਮ ਦੇ ਵਿੱਚ ਕਿ ਕਿਸ ਤਰ੍ਹਾਂ ਬਿਜ਼ਨਸ ਆਪਣੀ ਇਨਵੋਲਵਮੈਂਟ ਪਾ ਸਕਦਾ ਹੈ, ਖਾਸ ਕਰਕੇ ਜਿੱਥੇ ਅਗਰ ਆਪਾਂ ਡਾਲਰ ਅਮਾਊਂਟ ਦੀ ਗੱਲ ਕਰਦੇ ਹਾਂ, ਇਹ ਜੋ ਡਾਲਰ ਅਮਾਊਂਟ ਹੈਗਾ ਇਹ ਬਹੁਤ ਇੱਕ ਤੁਸੀਂ ਕਹਿ ਲਓ ਵੱਡਾ ਮੋਟੀਵੇਟਰ ਹੋਣਾ ਚਾਹੀਦਾ ਹੈ ਭਾਰਤ ਸਰਕਾਰ ਲਈ, ਐਂਡ ਇਸ ਚੀਜ਼ ਨੂੰ ਹੀ ਲੈ ਕੇ ਸਾਡੀ ਅੱਜ ਗੱਲ ਹੋਏਗੀ। ਸੋ ਸਨੀ ਜੀ, ਵੈਲਕਮ ਅਗੇਨ। ਜਸਵੀਰ ਗਿੱਲ ਜੀ, ਤੁਹਾਡੀ ਬੈਕਗਰਾਊਂਡ ਮੈਂ ਥੋੜ੍ਹੀ ਜਿਹੀ ਦੱਸਾਂਗੀ ਵਿਊਅਰਸ ਨੂੰ, ਬਟ ਮੈਂ ਤੁਹਾਡੇ ਤੋਂ ਕਹਾਂਗੀ, ਰਿਕੁਐਸਟ ਕਰਾਂਗੀ ਤੁਸੀਂ ਸ਼ੇਅਰ ਕਰੋ। ਤੁਸੀਂ ਸੀਈਓ ਹੈਗੇ ਅਲਰਟ ਐਂਟਰਪ੍ਰਾਈਜ਼ਸ ਦੇ, ਫਾਰਮਲੀ ਵਿਰਸਾ ਸਿਸਟਮਸ ਤੁਹਾਡੀ ਇੱਕ ਟੈਕ ਸਿਕਿਉਰਿਟੀ ਕੰਪਨੀ ਬਣੀ ਸੀ, ਐਂਡ ਜਸਟ ਸੋ ਪੀਪਲ ਨੋ ਕਿ ਤੁਹਾਡੀ ਕਿੰਨੀ ਵੱਡੀ ਟੈਕਨੋਲੋਜੀਕਲ ਅਕੰਪਲਿਸ਼ਮੈਂਟ ਹੈਗੀ, ਤੁਹਾਡੀ ਕੰਪਨੀ $400 million ਲਈ ਤੁਸੀਂ ਬਿਲਡ ਕਰਕੇ ਸੈੱਲ ਕੀਤੀ, 2006 ਦੀ ਉਹ ਗੱਲ ਹੈ, ਬਟ ਅੱਜ ਵੀ ਤੁਹਾਡੇ ਵੱਡੇ ਵੱਡੇ ਕਲਾਇੰਟਸ ਫੋਰਚਨ 500 ਕੰਪਨੀਜ਼, ਆਈ ਥਿੰਕ ਦ ਵਰਲਡ ਟ੍ਰੇਡ ਸੈਂਟਰ ਵਾਸ ਵਨ ਆਫ ਯੂਅਰ ਕਲਾਇੰਟਸ, ਤੁਸੀਂ ਉਹਨਾਂ ਦੀ ਟੈਕ ਸਿਕਿਉਰਿਟੀ ਕਰਦੇ ਹੋ, ਐਂਡ ਰੂਬੀ ਜੀ ਤੁਹਾਡੇ ਨਾਲ ਟੀਮ ਮੈਂਬਰ ਦੇ ਤੌਰ ਤੇ ਜੁੜੇ ਹਨ। ਸੋ ਯੂ ਨੋ, ਸਭ ਤੋਂ ਪਹਿਲੇ ਜਸਵੀਰ ਜੀ ਮੈਂ ਤੁਹਾਡੇ ਨਾਲ ਸ਼ੁਰੂ ਕਰਨਾ ਚਾਹਾਂਗੀ, ਬਿਕੋਜ਼ ਭਾਵੇਂ ਤੁਹਾਡੀ ਇੰਨੀ ਵੱਡੀ ਅੱਜ ਦੀ ਡੇਟ ਵਿੱਚ ਬਿਜ਼ਨਸ ਖਾਸ ਕਰਕੇ ਟੈਕ ਸੈਕਟਰ ਦੇ ਵਿੱਚ ਅਕੰਪਲਿਸ਼ਮੈਂਟ ਹੈਗੀ, ਬਟ ਤੁਹਾਡੀ ਜੜ੍ਹਾਂ ਹਲੇ ਵੀ ਪੰਜਾਬ ਦੇ ਨਾਲ ਜੁੜੇ, ਤੁਹਾਡਾ ਦਿਲ ਪੰਜਾਬ ਦੇ ਨਾਲ ਜੁੜਿਆ ਹੋਇਆ, ਐਂਡ ਜਿਸ ਤਰ੍ਹਾਂ ਸਨੀ ਜੀ ਦੀ ਬਿਜ਼ਨਸ ਦੀ ਇੱਕ ਪ੍ਰੈਜੈਂਸ ਹੈਗੀ ਪੰਜਾਬ ਦੇ ਵਿੱਚ, ਤੁਹਾਡੀ ਵੀ ਬਿਜ਼ਨਸ ਦੀ ਪ੍ਰੈਜੈਂਸ ਹੈ, ਸੋ ਦੇਰ ਇਜ਼ ਅ ਲਾਟ ਆਫ ਕਾਮਨੈਲਿਟੀਜ਼ ਹੇਅਰ। ਜਸਵੀਰ ਜੀ ਮੈਂ ਰਿਕੁਐਸਟ ਕਰਾਂਗੀ ਤੁਸੀਂ ਪ੍ਰੋਗਰਾਮ ਦੀ ਸ਼ੁਰੂਆਤ ਸਾਡੇ ਨਾਲ ਕਰੋ, ਥੋੜ੍ਹੀ ਜਿਹੀ ਆਪਣੀ ਬੈਕਗਰਾਊਂਡ ਸਾਨੂੰ ਦੱਸ ਕੇ ਕਿ ਕਿੱਥੇ ਤੁਹਾਡਾ ਪਿਛੋਕੜ ਹੈ ਅਤੇ ਕਿਸ ਤਰ੍ਹਾਂ ਤੁਹਾਨੂੰ ਇਹ ਜੋ ਮੁੱਦਾ ਖਾਸ ਕਰਕੇ ਹੈਗਾ ਤੁਹਾਡੇ ਦਿਲੋਂ ਤੁਸੀਂ ਇਹਦੇ ਨਾਲ ਜੁੜੇ ਹੋਏ ਹੋ। ਜਸਵੀਰ ਜੀ ਹਾਂਜੀ, ਨਹੀਂ ਬਹੁਤ ਪਹਿਲਾਂ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ ਸਾਨੂੰ ਬੁਲਾਉਣ ਲਈ। ਤੇ ਜਿਵੇਂ ਤੁਸੀਂ, ਮੇਰਾ ਪਿੰਡ ਝਿੰਗੜਾ ਹੈਗਾ ਜੀ, ਰੋਪੜ ਜ਼ਿਲ੍ਹੇ ਦੇ ਵਿੱਚ, ਬਿਲਕੁਲ ਦੇਸੀ ਪਿੰਡ ਹੈ, ਤੇ ਉੱਥੇ ਅਸੀਂ, ਮੈਂ ਆਪ ਖੇਤੀ ਕੀਤੀ ਹੈ। ਅਸੀਂ ਗੱਲ ਕਰਦੇ ਸੀ ਵੀ ਮੈਂ ਪਾਥੀਆਂ ਦਾ ਗੁਹਾਰਾ ਵੀ ਆਪਣੀ ਬੇਬੇ ਨਾਲ ਲਵਾਇਆ ਹੋਇਆ ਹੈ, ਸਾਨੂੰ ਹਰ ਇੱਕ ਕੰਮ ਦਾ ਤਜਰਬਾ ਹੈ। ਸੋ ਅਸੀਂ ਹਾਲੇ ਵੀ, ਭਾਵੇਂ ਅਸੀਂ ਅਮਰੀਕਾ ਆ ਗਏ, ਪਰ ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ। ਅਸੀਂ ਇੱਕ ਵਾਰੀ ਪਿੱਛੇ ਜੇ ਵਰਲਡ ਟ੍ਰੇਡ ਸੈਂਟਰ ਸਾਡਾ ਕਸਟਮਰ ਹੈਗਾ, ਅਸੀਂ ਉੱਥੇ ਉਹਨਾਂ ਨਾਲ ਮੀਟਿੰਗ ਲਈ ਗਏ ਤੇ ਅਸੀਂ ਉਹਨਾਂ ਦੇ ਟੌਪ ਫਲੋਰ ਤੇ, ਉਹਨਾਂ ਨੇ ਸਾਨੂੰ ਕੌਫੀ ਪਿਲਾਈ ਤੇ ਅਸੀਂ ਉੱਥੇ ਗੱਲਾਂ ਕਰਦੇ ਸੀ। ਅਸੀਂ ਕਿ ਭਾਵੇਂ ਅੱਜ ਆਪਾਂ ਇੱਥੇ ਬੈਠੇ ਹਾਂ, ਪਰ ਸਾਡੀਆਂ ਜੜ੍ਹਾਂ ਅਜੇ ਵੀ ਪਾਥੀਆਂ ਦੇ ਗੁਹਾਰਾ ਵੀ ਸਾਨੂੰ ਉਨਾ ਵੀ ਹਾਲੇ ਵੀ ਉਨਾ ਚੰਗਾ ਲੱਗਦਾ ਜਿੰਨਾ ਸਾਨੂੰ ਵਰਲਡ ਟ੍ਰੇਡ ਸੈਂਟਰ ਚੰਗਾ ਲੱਗਦਾ। ਸੋ ਸਾਡਾ ਪਿਛੋਕੜ, ਸਾਡਾ ਸਾਰਾ ਕੁਛ ਪੰਜਾਬ ਨਾਲ ਜੁੜਿਆ ਹੋਇਆ। ਸੋ ਅਸੀਂ ਇਸ ਕਰਕੇ ਜਿਹੜਾ ਕਿਸਾਨਾਂ ਦਾ ਦਰਦ ਵੀ ਸਮਝ ਸਕਦੇ ਹਾਂ, ਕਿਸਾਨਾਂ ਦੀਆਂ ਦੁੱਖ ਤਕਲੀਫਾਂ ਵੀ ਸਮਝ ਸਕਦੇ ਹਾਂ। ਤੇ ਜਿਵੇਂ ਤੁਸੀਂ ਗੱਲ ਕੀਤੀ ਵੀ ਸੀ ਇੱਥੇ ਆਏ, ਸੋ ਅਸੀਂ ਝਿੰਗੜਾ ਤੋਂ ਮੈਂ ਸ਼ੁਰੂ ਕੀਤਾ ਜੀ, ਮੈਂ ਇੰਜੀਨੀਅਰਿੰਗ ਕੀਤੀ ਉੱਥੇ ਚੰਡੀਗੜ੍ਹ ਤੋਂ, ਫਿਰ ਅਸੀਂ ਆਪਣੀ ਕੰਪਨੀ ਸ਼ੁਰੂ ਕੀਤੀ ਇੱਥੇ ਆ ਕੇ। ਸੋ 84 ਤੋਂ ਬਾਅਦ ਨੈਚੁਰਲੀ ਇੱਥੇ ਲੱਗਿਆ ਵੀ ਆਪਾਂ ਨੂੰ ਬਾਹਰ ਆਈਏ, ਤੇ ਇੱਥੇ ਆ ਕੇ ਅਸੀਂ ਕੰਪਨੀ ਸ਼ੁਰੂ ਕੀਤੀ। ਤੇ ਅਸੀਂ ਸ਼ੌਕੀਆ ਸ਼ੁਰੂ ਕੀਤੀ ਵੀ ਜਿਹੜਾ ਫਰੋਡ ਹੈ, ਸਾਨੂੰ ਲੱਗਦਾ ਸੀ ਵੀ ਉੱਥੇ ਹੀ ਹੈਗਾ, ਪਰ ਇੱਥੇ ਵੀ ਬੰਦੇ ਕਈ ਵਾਰੀ ਚੋਰੀ ਕਰਦੇ, ਤਾਂ ਅਸੀਂ ਕੀਤੀ ਤਾਂ ਵਧੀਆ ਸਕਸੈਸਫੁਲ ਹੋ ਗਈ, ਪਰ ਅਸੀਂ ਫਿਰ ਵੀ ਜਿਹੜੀ ਸਾਡੀ ਕੰਪਨੀ ਦੇ ਬੰਦੇ ਸੀ, ਅਸੀਂ ਚੰਡੀਗੜ੍ਹ ਹਾਇਰ ਕੀਤੇ। ਸੋ ਸਾਡਾ ਮੇਨ ਕੰਮ ਜਿਹੜਾ 200-250 ਬੰਦਾ, ਉਦੋਂ ਵੀ ਚੰਡੀਗੜ੍ਹ ਸੀ, ITI ਪਾਰਕ ਦੇ ਵਿੱਚ, ਤੇ ਅਸੀਂ ਜਦੋਂ ਜਾ ਕੇ ਸੈਲੀਬ੍ਰੇਟ ਵੀ ਚੰਡੀਗੜ੍ਹ ਹੀ ਕਰਦੇ ਸੀ। ਜਦੋਂ ਸਾਡੀ ਕੰਪਨੀ ਦੀ ਐਕੁਜੀਸ਼ਨ ਹੋਈ, ਮੈਨੂੰ ਯਾਦ, ਅਸੀਂ ਗਏ ਤੇ ਮੈਂ ਆਪਣੇ ਪਿੰਡ ਗਿਆ ਤੇ ਆਪਣੀ ਮਾਸੀ ਦੇ ਪਿੰਡ ਗਿਆ ਮਡੌਲੀ, ਤੇ ਮੇਰੇ ਮਾਸੜ ਜੀ ਕਹਿੰਦੇ, ਬਹੁਤ ਹਾਸੇ ਵਾਲੀ ਗੱਲ ਹੈ, ਕਹਿੰਦੇ ਵੀ ਮੈਨੂੰ, ਕਹਿੰਦੇ ਕਾਕੇ ਵੀ ਇੰਨੇ ਪੈਸੇ ਯਾਰ, ਉਹਨਾਂ ਨੇ ਕਿਹਾ ਵੀ ਉਦੋਂ ਰੁਪਈਆਂ 'ਚ ਦੇਖੇ ਵੀ ਇਹ ਤਾਂ 1700-1800 crore ਹੋ ਗਿਆ। ਕਹਿੰਦੇ ਯਾਰ ਇੰਨੇ ਤਾਂ ਆਪਾਂ ਅੱਗ ਲਾ ਕੇ ਸੇਕਣ ਲੱਗੀ ਹੈ ਤਾਂ ਨਾ ਮੁੱਕਣ, ਵੀ ਇਹ ਤਾਂ ਬਹੁਤ ਪੈਸੇ ਹੈ। ਸੋ ਅਸੀਂ ਭਾਵੇਂ ਕੰਮ ਇੱਥੇ ਕਰਦੇ ਰਹੇ ਹਾਂ, ਪਰ ਅਸੀਂ ਸੈਲੀਬ੍ਰੇਸ਼ਨ ਸਾਰਾ ਕੁਛ ਸਾਡਾ ਪਿੰਡ ਨਾਲ ਜੁੜਿਆ ਹੋਇਆ ਹੈ। ਤੇ ਇਹ ਸਾਡੀ ਜਿਹੜੀ ਹੁਣ ਦੀ ਕੰਪਨੀ ਅਲਰਟ ਐਂਟਰਪ੍ਰਾਈਜ਼, ਇਟਸ ਲਾਈਕ 3-dimensional ਆਫ ਵਿਰਸਾ, ਕਿ ਵਿਰਸਾ ਵਾਸ, ਜਿਵੇਂ ਤੁਸੀਂ ਇਹ ਫਰਜ ਕਰ ਲਓ ਵੀ ਵਿਰਸਾ ਵਾਸ 1-dimensional ਸਿਕਿਉਰਿਟੀ ਕੰਪਨੀ, 3-dimensional, ਕਿ ਜੇ ਆਪਾਂ ਬਿਲਕੁਲ ਲੇਮੈਂਟ ਦੇਖਣਾ ਹੋਵੇ, ਜੇ ਅਸੀਂ ਪਹਿਲਾਂ ਮੋਟਰੋਲਾ ਫੋਨ ਕੱਢਿਆ, ਅਸੀਂ ਹੁਣ ਆਈਫੋਨ ਕੱਢਿਆ। ਸੋ ਇੰਨੀ ਵਧੀਆ ਕੰਪਨੀ ਹੈਗੀ ਹੈ, ਸਾਡਾ ਪਹਿਲਾ ਸੋਫਟਵੇਅਰ 6000 ਕੰਪਨੀਆਂ ਤੋਂ ਵੱਧ ਉੱਤੇ ਵੱਲ ਵਰਲਡ 'ਚ ਯੂਜ਼ ਕਰਦੀਆਂ, ਸਾਰੀਆਂ ਫੋਰਚੂਨ 100 ਕੰਪਨੀ ਸਾਡਾ ਸੋਫਟਵੇਅਰ ਯੂਜ਼ ਕਰਦੀਆਂ। ਸੋ ਹੁਣ ਵੀ ਸਾਡਾ ਆਫਿਸ ਚੰਡੀਗੜ੍ਹ ਹੈ, ਤੇ ਸਾਨੂੰ ਇਹ ਪਹਿਲਾਂ ਦਾ ਵੀ ਬਹੁਤ ਮਾਣ ਹੈ, ਪਰ ਸਾਨੂੰ ਹੁਣ ਵੀ ਇਹ ਲੱਗਦਾ ਕਿ ਅਸੀਂ ਬਹੁਤ ਵਧੀਆ ਕੰਪਨੀ ਸ਼ੁਰੂ ਕੀਤੀ, ਸਾਡਾ ਬਹੁਤ ਪੋਟੈਂਸ਼ੀਅਲ ਹੈ। ਪਰ ਓਬਵੀਅਸਲੀ ਹੁਣ ਇਹ ਜਿਹੜੀ ਚੀਜ਼ ਹੋ ਰਹੀ ਹੈ, ਇਹਦੇ ਨਾਲ ਸਾਨੂੰ ਬਹੁਤ ਦੁੱਖ ਪਹੁੰਚਿਆ।
दुख तो सानू सारे नू जरूर महसूस हो रहा है, बट एक्शन दी आपां अज गल करनी है कि आपां एक्शन लैके इस संघर्ष नू सही पासे पुश कर सकते हैं, खास करके जिस तरह तुहाडी कंपनी इन्नी वड्डे लैवल ते ऑपरेट कर रही है, तुहाडा इन्फ्लुएंस बनता है, राइट? रूबी जी, तुहाडे चीफ ऑपरेटिंग ऑफिसर रूबी जी, मैं रिक्वेस्ट करेंगी तुसी थोड़ा जिहा साडे व्यूअर्स लई इंट्रो दे तौर ते सानू दसो किस तरह तुसी इस कंपनी दे नाल इन्वॉल्व हुए, कि तुहाडी एक्सपीरियंस रहा है इस सेक्टर दे विच। हाँ जी, मैं पहला तो सब तो पहला तो जी थोड़ा बहुत बहुत धन्यवाद कि तुसी सानू इस काबिल समझिया कि असी इस प्रोग्राम ते आईए। सो मेरे को वर्ड्स नहीं कि मैं थोड़ा थैंक्स कर सका ये लिए। ते इस दे नाल ही जिहड़ी किसान मूवमेंट हैगी है उहदे नाल असी बहुत दिलों जुड़े हुए हाँ, इमोशनली भी, बिजनेस साइड तो भी। ते मैं अपने बारे थोड़ा जिहा दसदा कि मैं भी एक पिंड तो आई हुई जट्टी हैगी हाँ, कि मेरा पिछोकड़ जिहड़ा हैगा वह मोगे जिले तो है, बिल्कुल पिंडां च रहे हैं, छोटे हुंदे पिंड छड़ के खेत च रहे हैं। सो मैं खुद दियां टिंडां भी देखियां हुई हैं, ते उदू बाद जिहड़ी हैगी एग्रीकल्चर दी प्रोग्रेस भी अपनी फैमिली च देखी हुई है, कि असीं किवें खुद दियां टिंडां तों मोटरां ते पहुंचे, ते किवें अंडरग्राउंड उत्थे खाल जिहड़े बने ते सारा कुछ। पर इत्थे आ के नाल नाल जिवें जिवें वह जिहड़ा पिछोकड़ तां तुहाडा कदे नहीं छुटदा, तुसीं उहदे नाल जुड़े रहिंदे आ चाहे तुसीं कुछ भी करो। ते फिर इस इत्थे आ के जदों मैं बिजनेस साइड ते मतलब इत्थे कुछ क्लासेस लईयां मैनेजमेंट एंड ऑल दैट, ते फिर शुरू कीता। मैं उदों सन माइक्रो सिस्टम्स कम करदी सी, ते जसवीर नाल मेरी मुलाकात हुई। असी कोई पंजाब नाइट कीती जिहदे विच जसवीर नूं इक कुड़ी दी लोड़ सी जिहड़ी के पंजाब भी एक्टिंग कर सके ते प्योर पंजाबी बोल सके। मैं भी उत्थे प्रोग्राम कर रही सी क्योंकि मैं थिएटर बैकग्राउंड चो हैगी हाँ इंडिया तो। ते जसवीर नाल जदों उत्थे मुलाकात हुई तां उस तों बाद असी इकट्ठिआं ने ओह स्किट कीता तां कि असी इक दूसरे नूं जानण लगे। तां जदों जसवीर होरां ने कंपनी शुरू कीती तां मैं फिर उत्थे थोड़ी जी मतलब क्योंकि मैं ऑलरेडी मैनेजमेंट सी, फिर असी गल्लां करदे हुंदे सी कि आपां इक टैकी कंपनी तों आपां इहनूं इफ वी जे तुसीं देखणा चाहुंदे आ कि बिल्ड आपां किवें ग्रो कर सकदे हाँ, कि आपां वी कैन बी सिटिंग बिहाइंड ग्लासी बिल्डिंग्स, ते आपां उह कंपनी नूं किवें ग्रो कर सकदे हां। इस तरह फिर मैं थोड़ा थोड़ा इन्वॉल्व हुंदी हुंदी तां फिर मैं फुल टाइम विरसा सिस्टम्स च आ गई। तां असीं उह कंपनी मतलब गाड्स ग्रेस के विद इन 3 ईयर्स उदू बाद उह एक्विजिशन हो गई, फिर असीं इकट्ठे SAP च कम कीता, तां उस तों बाद फिर अलर्ट शुरू कीती। थैंक यू सो मच जसवीर जी, रूबी जी, एंड ऑफ कोर्स सनी जी, यू डोंट नीड एनी इंट्रोडक्शन। साडे व्यूअर्स बिल्कुल वाकिफ हैं तुहाडे प्रोफेशनल बैकग्राउंड दे विच, तुहाडी कम्युनिटी सर्विस दे विच, इन किस तरह तुसी ए बिजनेसेस दी कोलिशन बना रहे हो, ते उहदे बारे भी होर गल करांगे। इत्थे एक छोटी जी ब्रेक ले रुकदे हां, तुसी किथे ना जाओ, लाइव तुहाडे नाल जुड़े हैं दिल्ली तो, प्रोग्राम इसी तरह जारी रहेगा ब्रेक तो उस पार। ब्रेक तो बस आया स्वागत, तुसी वेख रहे हो प्रोग्राम अज दा मुद्दा। मैनू बहुत ही आपां कह सकदे हां प्राउड फील हो रहा है, अज मैं तुहाडे लई इह प्रोग्राम दिल्ली तो पेश कर रही हां। मैनू इत्थे साडी टीम नू जॉइन करन दा मौका मिलिया है, ऑन द ग्राउंड की कुछ हो रहा है इस अंदोलन दे विच मैं खुद वेख्या है पिछले कुछ दिनां दे विच, ते इत्थे ही मैं प्रोग्राम करांगी आन वाले हफ्ते लई। सो तुसी साडे नाल जुड़ के मेरे तो पुछ सकदे हो किस तरह इत्थे दा माहौल बनिया होया ग्राउंड ते, बट अज दा प्रोग्राम, अज दा मुद्दा साडा फोकस हैगा कि किस तरह साडा कोई भी कंट्रीब्यूशन हो सकती है साडे वल्लों एक बिजनेस तौर पे, जो साडी कम्युनिटी ने अकॉम्पलिशमेंट्स हासिल कीती हैं नॉर्थ अमेरिका दे विच, अमेरिका दे विच, यूके, ऑस्ट्रेलिया, किथे भी अब्रॉड जो पहुंचे साडे एंटरप्रेन्योर्स बने, उन्हां दी जो बिजनेस दी प्रेजेंस वापस वो लैके गए पंजाब दे विच, इंडिया दे विच, उस चीज़ नू किस तरह वो लेवरेज करके इस अंदोलन दे विच अपनी कंट्रीब्यूशन पा सकते हैं, इस चीज़ ते साडे नाल डिस्कशन करन लई साडा पैनल सानू जॉइन कर रहा है। सुखविंदर सिंह केला जी फ्रॉम न्यू जर्जी, ऑफकोर्स जसवीर गिल जी एंड रूबी देओल फ्रॉम कैलिफोर्निया, एक बार फिर तुहानू सारयां नू स्वागत। यू नो सनी जी, साडी कन्वर्सेशन लगातार जारी रहिंदी है कि किस तरह तुसी अपने बिजनेस नू ओदी एक ऑपरेशन दा सेल पंजाब च पाया। मैं जसवीर जी ते रूबी जी तो भी पूछना चाहूंगी, बट सनी जी, जस्ट टू गेट अस स्टार्टेड, तुसी ब्रीफली सानू दसो कि की ओ बिजनेस डिसीजन सीगा या एक इमोशनल अटैचमेंट सीगी जो तुहानू अपने बिजनेस नू लैके तुहाडा डिसीजन बनया कि मैं इस बिजनेस दी एक ब्यूरो पंजाब च पाना है।
ਬਿਲਕੁਲ ਜੀ, ਸੋ ਦੋਨੇ ਚੀਜ਼ਾਂ ਹੀ ਸੀਗੀਆਂ ਜੀ ਆਪਣੇ ਅਸ਼ਮਿਤਾ ਜੀ, ਕਿ ਇੱਕ ਤਾਂ ਉਹ ਬਿਜ਼ਨਸ ਪ੍ਰੋਪੋਜੀਸ਼ਨ ਤਾਂ ਹੁੰਦੀ ਹੈ ਕਿ ਤੁਸੀਂ ਇੱਥੇ ਜਦੋਂ ਅਸੀਂ 2008 ਦੇ ਵਿੱਚ ਸੋਚ ਰਹੇ ਸੀ ਕਿ ਅਸੀਂ 24/7 ਸਰਵਿਸ ਕਿੱਦਾਂ ਡਿਲੀਵਰ ਕਰੀਏ, ਤੇ ਉਦੋਂ ਉਹ ਬਿਜ਼ਨਸ ਨੀਡ ਸੀਗੀ, ਪਰ ਸਾਡੇ ਤੋਂ ਆਪਸ਼ਨ ਸੀਗੀਆਂ ਕਿ ਅਸੀਂ ਕਿੱਥੇ ਆਊਟਸੋਰਸ ਕਰਨਾ ਹੈਗਾ, ਕਿੱਥੇ ਜਾ ਕੇ ਆਪਣਾ ਬੈਕ ਆਫਿਸ ਸੈਟਅਪ ਕਰਨੀ ਹੈਗੀ ਹੈ। ਔਰ ਅਫਕੋਰਸ ਜਿਹੜੀ ਸਾਡੀ ਪਹਿਲੀ ਚੋਇਸ ਸੀਗੀ ਕਿ ਅਸੀਂ ਆਪਣੀਆਂ ਰੂਟਸ ਦੇ ਜਿੰਨਾ ਵੀ ਨਜ਼ਦੀਕ ਜਾ ਕੇ ਉੱਥੇ ਜੋਬ ਕ੍ਰੀਏਸ਼ਨ ਕਰ ਸਕਦੇ ਹਾਂ ਉਹ ਕਰੀਏ, ਕਿ ਅਸੀਂ ਤਾਂ ਇੱਥੋਂ ਬਾਹਰ ਸੈਟਅਪ ਕਰਨੀ ਹੈਗੀ ਹੈ। ਔਰ ਜੇ ਅਸੀਂ ਪੰਜਾਬ ਦੇ ਜਿਹੜਾ ਜਿੱਦਾਂ ਆਈ ਟੀ ਪਾਰਕ, ਅਸੀਂ ਮੋਹਾਲੀ ਪਹਿਲਾਂ ਆਪਣਾ ਆਫਿਸ ਖੋਲਿਆ ਸੀ ਔਰ ਉਸ ਤੋਂ ਬਾਅਦ ਚੰਡੀਗੜ੍ਹ ਆਈ ਟੀ ਪਾਰਕ ਮੂਵ ਹੋ ਗਏ ਔਰ ਇੱਕ ਦੂਸਰਾ ਜਿਹੜਾ ਉੱਥੇ ਨੋਇਡਾ। ਸੋ ਆਪਾਂ ਦੋਨੇ ਚੀਜ਼ਾਂ ਉਹ ਡਰਾਈਵ ਕਰਦੀਆਂ ਸੀਗੀਆਂ ਕਿ ਜਿੱਦਾਂ ਬਿਜ਼ਨਸ ਜਿਹੜਾ ਉੱਥੇ ਸਾਡਾ ਇਮੋਸ਼ਨਲ ਕਨੈਕਟ ਹੈਗਾ NRIs ਦਾ, ਕਿ ਅਸੀਂ ਆਪਣੇ ਜਿਹੜੇ ਕੁਛ ਭੈਣ ਭਰਾ ਸਾਡੇ ਉੱਥੇ ਹੈਗੇ ਆ ਕਿ ਅਸੀਂ ਉਹਨਾਂ ਲਈ ਇੰਪਲੋਇਮੈਂਟ ਜਿਹੜੀ ਆ ਉਹ ਕਿਸ ਤਰ੍ਹਾਂ ਜਨਰੇਟ ਕਰ ਸਕੀਏ। ਸੋ ਦੋਨੇ ਚੀਜ਼ਾਂ ਡਰਾਈਵ ਕਰਦੀਆਂ। ਜੀ ਜਸਵੀਰ ਜੀ, ਸੇਮ ਕੁਐਸਚਨ ਟੂ ਯੂ। ਇੱਕ ਬਿਜ਼ਨਸ ਤੌਰ ਤੇ ਯੂ ਨੋ ਐਟ ਦੀ ਐਂਡ ਦੇ ਦੇ ਇਮੋਸ਼ਨਲ ਜਜ਼ਬਾਤੀ ਚੀਜ਼ਾਂ ਜ਼ਰੂਰ ਸਾਨੂੰ ਡਿਸੀਜਨ ਮੇਕਿੰਗ ਦੇ ਵਿੱਚ ਮੋਟੀਵੇਟ ਕਰਦੀਆਂ, ਬਟ ਯੂ ਆਰ ਐਨ ਅਸਟੂਟ ਬਿਜ਼ਨਸਮੈਨ। ਤੁਹਾਡੇ ਕੀ ਕਾਰਨ ਸੀਗੇ ਕਿ ਤੁਸੀਂ ਆਪਣੇ ਬਿਜ਼ਨਸ ਦੀ ਇੱਕ ਸੈੱਲ ਨੂੰ ਪੰਜਾਬ 'ਚ ਵਾਪਸ ਲੈ ਕੇ ਗਏ? ਹਾਂਜੀ, ਇੱਕ ਤਾਂ ਇਹ ਸੀ ਕਿ ਜਦੋਂ ਅਸੀਂ ਉਦੋਂ ਮਨਮੋਹਨ ਸਿੰਘ ਜਿਵੇਂ ਸੀਗੇ ਪ੍ਰਾਈਮ ਮਿਨਿਸਟਰ, ਸੋ ਇੰਡੀਆ ਦਾ ਇਮੇਜ ਵਧੀਆ ਸੀਗਾ ਕਿ ਵੀ ਨੋ ਇਟਸ ਡੈਮੋਕ੍ਰੇਸੀ ਐਂਡ ਇੰਡੀਆ ਦਾ ਇਟਸ ਮੂਵਿੰਗ ਇਨ ਦਾ ਗੁੱਡ ਡਾਇਰੈਕਸ਼ਨ। ਸੋ ਇਹ ਸੀਗੀ ਵੀ ਇੰਡੀਆ ਇਜ਼ ਅ ਗੁੱਡ ਚੋਇਸ, ਕਿ ਸਾਡੇ ਹੁਣ ਜਿਵੇਂ VCs ਹੈ, ਦੇ ਆਰ ਟੋਪ ਟੀਅਰ VC ਫਰਮਸ, ਅਤੇ ਮੈਂ ਅਸੀਂ ਉਹਨਾਂ ਨੂੰ ਆਪਣਾ ਉਹ ਵੀ ਦੱਸਿਆ, ਇਮੋਸ਼ਨਲ ਐਂਗਲ ਵੀ ਦੱਸਿਆ। ਅਸੀਂ ਕਿਹਾ ਵੀ ਅਸੀਂ ਉੱਥੋਂ ਆਏ ਹੈਗੇ ਹਾਂ, ਸੋ ਪੰਜਾਬ ਨੇ ਸਾਨੂੰ ਪੈਦਾ ਕੀਤਾ, ਵੱਡੇ ਕੀਤਾ, ਉੱਥੇ ਅਸੀਂ ਸਿੱਖਿਆ, ਉਹ ਸਾਡਾ ਪਲੈਟਫਾਰਮ ਹੈ। ਸੋ ਵੀ ਵਾਂਟ ਟੂ ਗਿਵ ਇਟ ਬੈਕ, ਕਿ ਜਿੱਥੋਂ ਅਸੀਂ ਯੂ ਨੋ ਇੰਨਾ ਕੁਛ ਗੇਨ ਕੀਤਾ ਹੈਗਾ, ਵੀ ਫੀਲ, ਅਤੇ ਉਹ ਵੀ ਅਸੀਂ ਸ਼ੇਅਰ ਕੀਤਾ। ਇੱਕ ਜਿਹੜੀ ਐਂਗਲ ਅਸੀਂ ਆਪਣੇ VCs ਨਾਲ ਸ਼ੇਅਰ ਕੀਤਾ, ਜਿਹੜਾ ਉਹ ਬਹੁਤ ਇੰਪਰੈਸ ਹੋਏ, ਅਤੇ ਉਹਨਾਂ ਨੂੰ ਅਸੀਂ ਦੱਸਿਆ ਵੀ ਦੇਖੋ ਅਸੀਂ ਵੀ ਫੀਲ ਕਿ ਐਵਰੀ ਕੰਟਰੀ ਹੈਜ਼ ਅ DNA, ਕਿ ਜਿਵੇਂ ਆਪਾਂ ਸਵਿਟਜ਼ਰਲੈਂਡ ਦੀ ਐਗਜ਼ਾਮਪਲ ਲੈਂਦੇ, ਸਵਿਟਜ਼ਰਲੈਂਡ ਇਜ਼ ਨੋਨ ਫੋਰ ਬੈਂਕਿੰਗ, ਆਪਾਂ ਬੈਂਕਿੰਗ ਦੀ ਗੱਲ ਕਰਦੇ, ਬੰਦੇ ਦਾ ਇੱਕਦਮ ਧਿਆਨ ਸਵਿਟਜ਼ਰਲੈਂਡ ਜਾਂਦਾ, ਜ਼ੁਰਿਕ ਜਾਂਦਾ। ਅਸੀਂ ਕਿਹਾ ਵੀ ਸਾਡਾ ਡ੍ਰੀਮ ਹੈਗਾ ਵੀ ਚੰਡੀਗੜ੍ਹ ਸ਼ੁੱਡ ਬੀ ਦਾ ਸਾਈਬਰ ਸਿਟੀ ਆਫ ਦਾ ਵਰਲਡ, ਕਿ ਜਦੋਂ ਬੰਦਾ ਸਿਕਿਉਰਿਟੀ ਬਾਰੇ ਸੋਚੇ, ਸਾਈਬਰ ਸਿਕਿਉਰਿਟੀ ਬਾਰੇ ਸੋਚੇ, ਚੰਡੀਗੜ੍ਹ ਸ਼ੁੱਡ ਬੀ ਲਾਈਕ ਸਵਿਟਜ਼ਰਲੈਂਡ ਆਫ ਬੈਂਕਿੰਗ, ਚੰਡੀਗੜ੍ਹ ਇਜ਼ ਦਾ ਸਵਿਟਜ਼ਰਲੈਂਡ ਆਫ ਸਿਕਿਉਰਿਟੀ। ਸੋ ਅਸੀਂ ਉਹਨਾਂ ਨੇ ਕਿਹਾ ਵੀ ਕਿਉਂ, ਅਸੀਂ ਕਿਹਾ ਵੀ ਸਾਡੀ DNA ਹੈਗਾ, ਵੀ ਆਰ ਵਾਰੀਅਰਸ। ਵੀ ਮੈਂ ਉਹਨਾਂ ਨੂੰ ਐਗਜ਼ਾਮਪਲ ਦਿੱਤੀ ਕਿ ਜੇ ਅਸੀਂ ਕਿਸੇ ਨੇ ਅਫਗਾਨਿਸਤਾਨ 'ਤੇ ਰਾਜ ਕੀਤਾ ਤਾਂ ਅਸੀਂ ਰਾਜ ਕੀਤਾ, ਸੋ ਜਸਟ ਲਾਈਕ ਵੀ ਆਰ ਵਾਰੀਅਰਸ, ਦਿਸ ਇਜ਼ ਆਰ DNA, ਵਾਈ ਕੈਨ ਨੋਟ ਵੀ ਦਾ ਸਾਈਬਰ ਵਾਰੀਅਰਸ। ਸਾਈਬਰ ਵਾਰ ਹੈਗੀ ਹੈ, ਹੁਣ ਦੇਖੋ ਆਪਾਂ ਅਮੈਰੀਕਾ 'ਚ ਕਿੰਨੇ ਅਟੈਕਸ ਹੋ ਰਹੇ ਹਾਂ, ਬਟ ਦਿਸ ਇਜ਼ ਵਨ ਆਫ ਦਾ ਬਿਗੈਸਟ ਇਸ਼ੂਜ਼। We are DNA, we can be the cyber warriors. So ਉਹਨਾਂ ਨੂੰ ਬਹੁਤ ਚੰਗੀ ਲੱਗੀ, ਉਹ ਸਾਨੂੰ ਹਾਲੇ ਤੱਕ ਵੀ ਯਾਦ ਕਰਾਉਂਦੇ ਹੈ। ਸੋ ਸਾਡਾ ਡ੍ਰੀਮ ਬਹੁਤ ਵੱਡਾ ਹੈਗਾ ਕਿ ਵੀ ਜਿਵੇਂ ਅਸੀਂ ਗੱਲ ਕਰਦੇ ਹਾਂ, ਵੀ ਆਰ ਫੋਕਸ ਔਨ ਕਨਵਰਟ ਸਿਕਿਉਰਿਟੀਜ਼, $200 billion ਮਾਰਕੀਟ, ਸਾਡੇ ਟੋਪ ਪਾਰਟਨਰ, ਸਾਡੀ ਕ੍ਰੈਡੀਬਿਲਟੀ ਬਹੁਤ ਹੈਗੀ ਹੈ। ਸੋ ਵੀ ਫੀਲ ਵੀ ਕੈਨ ਬ੍ਰਿੰਗ ਅ ਲੋਟ ਟੂ ਦਾ ਟੇਬਲ, ਚੰਡੀਗੜ੍ਹ ਕੈਨ ਬੀ ਦਾ ਸਾਈਬਰ ਸਿਟੀ ਆਫ ਦਾ ਵਰਲਡ। ਪਰ ਹੁਣ ਇਹ ਹਾਲਾਤ ਦੇਖ ਕੇ ਸਾਨੂੰ ਲੱਗਦਾ ਵੀ ਉਹ ਜਿਵੇਂ ਇਨਵਾਇਰਮੈਂਟ ਹੈ ਉਹ ਮਤਲਬ ਰਿਹਾ ਨਹੀਂ। ਜਦੋਂ ਤੁਸੀਂ ਇਹ ਦੇਖਦੇ ਵੀ ਸਾਡੇ ਭੈਣ ਭਰਾਵਾਂ ਨਾਲ ਇੰਨਾ ਧੱਕਾ ਹੋ ਰਿਹਾ, ਵਿਚਾਰੇ ਰੁਲਦੇ ਆ, ਫਿਰ ਅਸੀਂ ਸੋਚਦੇ ਵੀ ਸਾਨੂੰ ਹੋਰ ਵੀ ਚੋਇਸਿਸ ਬਥੇਰੀਆਂ। ਸੋ ਜੀ ਜੀ, ਜਸਵੀਰ ਜੀ, ਤੁਸੀਂ ਇਮੇਜ ਦੀ ਗੱਲ ਕੀਤੀ ਕਿ ਜਦੋਂ ਤੁਸੀਂ ਬਿਜ਼ਨਸ ਓਰੀਜਨਲੀ ਸ਼ੁਰੂ ਕੀਤਾ ਸੀ, ਇੱਕ ਫਰੋਮ ਅ ਬਿਜ਼ਨਸ ਡਿਸੀਜਨ ਮੇਕਿੰਗ ਸਟੈਂਡ ਪੁਆਇੰਟ ਇੰਡੀਆ ਦੀ ਇਮੇਜ ਵਧੀਆ ਸੀਗੀ, ਵਾਜ਼ ਈਜ਼ੀ ਫੋਰ ਯੂ ਟੂ ਮੇਕ ਦੈਟ ਡਿਸੀਜਨ, ਭਾਵੇਂ ਉਹ ਜਜ਼ਬਾਤੀ ਹੋਣ ਜਾਂ ਓਬਜੈਕਟਿਵ ਬਿਜ਼ਨਸ ਤੌਰ 'ਤੇ, ਇਟ ਮੇਕ ਸੈਂਸ। ਰੂਬੀ ਜੀ, ਹੁਣ ਅਗਰ ਆਪਾਂ ਅੱਜ ਦੀ ਡੇਟ ਦੀ ਗੱਲ ਕਰੀਏ, ਇਹ ਇਮੇਜ ਕਿਸ ਤਰ੍ਹਾਂ ਸ਼ਿਫਟ ਹੋਈ ਹੈ, ਜਿੱਥੇ ਇੰਡੀਆ ਨੂੰ ਇੱਕ ਪੋਲੀਟੀਕਲੀ ਸਟੇਬਲ ਪ੍ਰੋਮਿਸਿੰਗ ਡਿਵੈਲਪਿੰਗ ਕੰਟਰੀ ਮੰਨਿਆ ਜਾਂਦਾ ਸੀ, ਤੁਹਾਡੇ ਖਿਆਲ 'ਚ ਅੱਜ ਦੀ ਡੇਟ ਵਿੱਚ ਉਹ ਇਮੇਜ ਹਲੇ ਵੀ ਇਸੇ ਤਰ੍ਹਾਂ ਦੁਨੀਆ ਦੇ ਵਿੱਚ ਪ੍ਰਜੈਂਟ ਹੋ ਰਹੀ ਹੈ, ਜਾਂ ਕੋਈ ਇਹਦੇ 'ਚ ਇੰਪੈਕਟ ਹੋਇਆ ਇਸ ਅੰਦੋਲਨ ਨੂੰ ਲੈ ਕੇ? ਨਹੀਂ ਜੀ, ਇਸ ਅੰਦੋਲਨ ਨੂੰ ਲੈ ਕੇ ਐਕਚੁਅਲੀ ਬਹੁਤ ਸਾਰਾ ਇੰਪੈਕਟ ਹੋਇਆ, ਜਿਹੜਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਇੰਡੀਆ ਨੂੰ ਨਾਟ ਓਨਲੀ ਕਿ ਅਸੀਂ ਐਜ਼ SMEs ਜਿਹੜੇ ਹੈਗੇ ਸਮਾਲ ਮੀਡੀਅਮ ਬਿਜ਼ਨਸ ਅੰਟਰਪ੍ਰਨਿਓਰਸ ਉਸ ਕੈਟਾਗਰੀ 'ਚ ਆਉਂਦੇ ਹਾਂ ਕਿ ਅਸੀਂ ਜਿਹੜੀ ਟੋਟਲ FDI ਹੈਗੀ ਹੈ ਅੱਜ ਜੇ $50 billion ਇੰਡੀਆ ਐਵਰੀ ਈਅਰ, ਰਾਈਟ, 2019-20 ਦੇ ਤੁਸੀਂ ਸਟੈਟਸ ਦੇਖੋ ਤਾਂ ਇਟਸ ਅ $50 billion ਜਿਹੜੀ ਕਿ ਇੰਡੀਅਨ FDI ਜਿਹੜਾ ਹੈਗਾ ਉਹਦੇ ਵਿੱਚੋਂ ਜਿਹੜਾ ਹੈਗਾ ਕਿ ਆਪਣੇ ਜਿਹੜਾ ਸੋਫਟਵੇਅਰ ਅਤੇ ਸਰਵਿਸਿਸ ਪਲੇ ਬਿਗ ਰੋਲ, ਤਾਂ ਕਿਉਂਕਿ ਉਹਦੇ ਵਿੱਚ ਆਲਮੋਸਟ 8 billion last year
ਸੀ ਜਿਹੜਾ ਕਿ ਸਰਵਿਸਿਜ਼ ਦੇ ਵਿੱਚ ਸੀ, ਇਸੇ ਤਰ੍ਹਾਂ ਹੀ ਜਿਹੜਾ ਸੋਫਟਵੇਅਰ ਸੀ ਰਾਈਟ ਬਿਲੋ ਸਰਵਿਸਿਜ਼ ਸੀ ਜਿਹੜਾ ਕਿ ਆਲਮੋਸਟ 8 billion, ਰਾਈਟ 7.67 ਸਮਥਿੰਗ. ਉਸ ਦੇ ਨਾਲ ਕੀ ਹੈ ਕਿ ਅੱਗੋਂ ਆ ਜਾਂਦੀ ਹੈ ਟੈਲੀਕਮਿਊਨੀਕੇਸ਼ਨਸ ਹੈ, ਹੋਰ ਕਿੰਨੇ ਸੈਕਟਰਸ ਆ ਜਿਹੜੇ ਕਿ 4 billion, 2 billion ਸਮਥਿੰਗ ਲਾਈਕ ਦੈਟ, ਰਾਈਟ. ਸੋ ਟੋਟਲ 50 billion. ਹੁਣ ਜੇ ਇਹ ਦੇਖਿਆ ਜਾਵੇ ਕਿ ਕਿਉਂ ਉਹਨੂੰ ਇੰਨਾ ਪੈਸਾ ਜਾ ਰਿਹਾ ਸੀ ਇੰਡੀਆ ਨੂੰ, ਕਿ ਕਿਉਂਕਿ ਉੱਥੇ ਡੈਮੋਕ੍ਰੇਸੀ ਹੈ, ਉੱਥੇ ਜਿਹੜੀ ਹੈਗੀ ਹੈ, ਦੂਸਰਾ ਹੈਗਾ ਕਿ ਟੈਕਨੋਲੋਜੀ ਹੈ, ਹਾਰਡ ਵਰਕਿੰਗ ਪੀਪਲ ਹੈ, ਐਂਡ ਆਲ ਦੋਜ ਫੈਕਟਰਸ ਪਲੇਡ ਅ ਬਿਗ ਰੋਲ. ਪਰ ਜਦੋਂ ਹੁਣ ਤੁਸੀਂ ਦੇਖਦੇ ਹਾਂ ਕਿ ਤੁਹਾਡੇ ਆਪਣੇ ਤੁਹਾਡੇ ਕਿਸਾਨ ਰੋਲ ਰਹੇ ਹੈ, ਤੁਹਾਡੀ ਤੁਹਾਡੀ ਜਿਹੜੀ ਹੈਗੀ ਹੈ 50% ਆਫ ਜਿਹੜੀ ਤੁਹਾਡੀ ਪਾਪੂਲੇਸ਼ਨ ਹੈ ਉਹ ਸੜਕਾਂ 'ਤੇ ਰੋਲ ਰਹੀ ਹੈ ਅੱਜ, ਉਹਦੇ ਨਾਲ ਬਹੁਤ ਚੀਜ਼ਾਂ 'ਤੇ ਇੰਪੈਕਟ ਪੈਂਦਾ ਕਿ ਤੁਹਾਡੀ ਇੰਟੈਗਰਿਟੀ 'ਤੇ ਇਫੈਕਟ ਪੈਂਦਾ, ਤੁਹਾਡੀ ਐਥੀਕਲ ਜਿਹੜੀ ਹੈਗੀ ਆ, ਤੁਹਾਡੇ ਆਪਣੀ ਜਿਹੜੀ ਦੇਖਿਆ ਜਾਵੇ ਕੋਈ ਵੀ ਜਿਹੜਾ ਬੰਦਾ ਬਿਜ਼ਨਸ ਕਰਨ ਲਈ ਉਹ ਸੋਚਦਾ ਹੈ. ਕਿ ਜਿਵੇਂ ਆਪਾਂ ਪੁਰਾਣੇ ਜ਼ਮਾਨੇ 'ਚ ਸੋਚਿਆ ਜਾਂਦਾ ਸੀ ਜਦੋਂ ਕੋਈ ਰਿਸ਼ਤਾ ਕਰਦਾ ਸੀ ਨਾ ਜੀ, ਅਤੇ ਉਹ ਸੋਚਦੇ ਉਹ ਦੇਖਦੇ ਸੀ ਕਿ ਉਹਨਾਂ ਦੀ ਬੈਕਗਰਾਊਂਡ ਕੀ ਹੈ, ਰਾਈਟ. ਉਹ ਵੈਲਿਊਜ਼ ਹੁੰਦੀਆਂ ਸੀ ਬੇਸਿਕਲੀ. ਸੋ ਜਦੋਂ ਆਪਾਂ ਵੀ ਜਦੋਂ ਹੁਣ ਕਿਸੇ ਨਾਲ ਆਪਾਂ ਇੱਕ ਬਿਜ਼ਨਸਮੈਨ ਦੂਜੇ ਬਿਜ਼ਨਸਮੈਨ ਨਾਲ ਕੋਈ ਕਰਦਾ, ਜਾਂ ਇੱਕ ਦੇਸ਼ ਦੂਜੇ ਦੇਸ਼ ਦੇ ਨਾਲ ਕੋਈ ਰਿਲੇਸ਼ਨਸ਼ਿਪ ਬਿਲਡ ਕਰਦਾ, ਉਹ ਜਿਹੜੀਆਂ ਵੈਲਿਊਜ਼ ਹੈ ਦੋਜ਼ ਪਲੇ ਅ ਮੇਜਰ ਰੋਲ, ਰਾਈਟ. ਹੁਣ ਜਦੋਂ ਤੁਸੀਂ ਦੇਖਦੇ ਹਾਂ ਕਿ ਤੁਹਾਡੀਆਂ ਵੈਲਿਊਜ਼ ਹੀ ਨਹੀਂ, ਤੁਸੀਂ ਰਿਸਪੈਕਟ ਫੋਰ ਦਾ ਇੰਡੀਵਿਜੁਅਲ ਤੁਹਾਡੀ ਹਰਟ ਹੋ ਰਹੀ ਹੈ, ਤੁਸੀਂ ਇੱਕ ਇਨਸਾਨ ਨੂੰ ਇਨਸਾਨ ਨਹੀਂ ਸਮਝ ਰਹੇ, ਇਟ ਵਿਲ ਬੀ ਅ ਬਿਗ ਇੰਪੈਕਟ ਔਨ ਇੰਡੀਆ. ਕਿ ਲੋਕ ਤੁਹਾਡੇ ਨਾਲ ਬਿਜ਼ਨਸ ਕਰਨ ਤੋਂ ਪਹਿਲਾਂ ਇਹ ਸੋਚਣਗੇ ਕਿ ਇਹ ਜਿਹੜੇ ਕਿਸੇ ਆਪਣੇ ਦੇਸ਼ ਦੇ ਕਿਸਾਨਾਂ ਦੀ ਟੇਕ ਕੇਅਰ ਨਹੀਂ ਕਰ ਰਹੇ, ਉਹ ਕਿਸੇ ਦੂਸਰੇ ਬਾਹਰਲੇ ਦੀ ਕਿਵੇਂ ਟੇਕ ਕੇਅਰ ਕਰਨਗੇ. ਸੋ ਇਟਸ ਅ ਬਿਗ ਇੰਪੈਕਟ. ਸੋ ਐਵਰੀਬਡੀ ਹੂ ਵਾਂਟਸ ਟੂ ਡੂ ਬਿਜ਼ਨਸ ਇਨ ਇੰਡੀਆ, ਦੇ ਹੈਵ ਟੂ ਥਿੰਕ ਟਵਾਈਸ, ਬਿਕੋਜ਼ ਦ ਚੋਇਸਿਸ ਆਰ ਦੇਅਰ, ਦੇ ਡੋਨਟ ਹੈਵ ਟੂ ਚੂਜ਼ ਇੰਡੀਆ ਮੂਵਿੰਗ ਫੋਰਵਰਡ. ਐਬਸੋਲੂਟਲੀ. Absolutely, absolutely. And tusi, you know, Ruby ji, tusi values di gal kiti. You know, ik ta insani taur te values aandi ki tusi, you know, as a human being, is cheez nu vekho ke sade buzurg, sade bacche inne haftiyan to utthe baithe hoye hai. But talking from a political standpoint, politically speaking, India nu manya janda world's largest democracy, and jo play out ho reha hai oh India di democratic image nu bhi threaten kar reha hai. Sunny ji, jadon democracy di gal aandi hai international stage te, is vele India di democratic image te ki impact hoya hai? Bahut zyada hoya ji, ki jehda overall actually jadon idda koi bhi tough time aunda hai udon jehda tada value system hai oh reveal hunda. ਤੇ ਉਹਦੇ ਵਿੱਚ ਜਿੱਦਾਂ ਹੁਣ ਆਪਾਂ ਦੇਖਿਆ ਜਾਵੇ ਕਿ ਇੰਡੀਆ ਜਿਹੜੀ ਆ ਸਾਰਿਆਂ ਨਾਲੋਂ ਵੱਡੀ ਡੈਮੋਕ੍ਰੇਸੀ ਹੈਗੀ ਔਰ ਦੈਟਸ ਦ ਇਮੇਜ, ਰਾਈਟ. ਐਂਡ ਦੈਟਸ ਵਾਈ ਜਿਹੜਾ ਇੰਡੀਆ ਆ ਇਸ ਡੂਇੰਗ ਫਾਰ ਬੈਟਰ ਇਨ ਟਰਮਸ ਆਫ ਅਟਰੈਕਟਿੰਗ ਐਫ ਡੀ ਆਈ ਫਰੋਮ ਆਲ ਓਵਰ ਦ ਵਰਲਡ. ਅਤੇ ਉਹ ਜਿਹੜਾ ਓਵਰਆਲ ਉਹ ਸਿਸਟਮ ਹੈਗਾ ਉਹਦਾ ਇੰਪੈਕਟ ਤਾਂ ਹੈਗਾ ਹੀ ਆ. ਜਦੋਂ ਇਮੇਜਸ ਆਉਂਦੇ ਆ, ਮੇਨ ਸਟ੍ਰੀਮ ਮੀਡੀਆ ਕਵਰ ਕਰਦਾ ਆ ਕਿ ਪਾਣੀ ਸਿੱਟਿਆ ਜਾ ਰਿਹਾ, ਔਰ ਜਿਹੜੇ ਉਹਨਾਂ ਦੇ ਸਿਟੀਜ਼ਨ ਹੈਗੇ ਆ, ਰਾਈਟ, ਜਦੋਂ ਗੌਰਮੈਂਟ ਹੁੰਦੀ ਆ ਡੈਮੋਕ੍ਰੈਟਿਕ process they through is for people by the people us concept nal hundi hai jadon tada oh citizen roadan te rul reha hai ga thand de vich aur oh kalla ik democratic aur anti democratic act nahi hai ga, it's also human human rights da bhi issue hai ga, it's a economic issue, it's a human rights issue, it is a democratic issue. So oh world level te hun sare congressmen jehde oh coalition create kiti hai gi assi six chamber de through ki assi sare jehde congressmen hage ya unna nu ek platform te leke aa rahe hain aur ajj ek navi issue kiti hai. Josh itthe new jersey de congressmen hage, unhanne bhi apni statement issue kiti hai aur letter likhe hai aur oh jadon sare jehde world level de politicians hage ya elected officials hage ya jadon oh dekhde ya ki eh ho reha, obviously ਉਹਨਾਂ ਦੇ ਵਿੱਚ ਜਿਹੜਾ ਇਮੇਜ ਬਣਿਆ ਹੋਇਆ ਉਹ ਚੇਂਜ ਹੁੰਦਾ. ਔਰ ਦੂਸਰਾ, ਸਾਰੇ ਜਿਹੜੇ ਇੱਥੇ ਕਲਾਇੰਟਸ ਹੈਗੇ ਆ ਸਾਡੇ, ਜਸਵੀਰ ਭਾਜੀ ਉਹਨਾਂ ਦੇ ਸਾਡੇ, ਔਰ ਇੱਦਾਂ ਦੇ ਹੋਰ ਬਹੁਤ ਜ਼ਿਆਦਾ NRIs ਹੈਗੇ ਜਿਹਨਾਂ ਦੇ ਬਿਜ਼ਨਸ ਇੱਥੇ ਵੀ ਇੰਡੀਆ ਵੀ ਹੈ, ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਇੰਡੀਆ ਨੂੰ ਅਸੀਂ ਤੁਹਾਡੇ ਨਾਲ ਇਸ ਕਰਕੇ ਬਿਜ਼ਨਸ ਕਰਦੇ ਹਾਂ ਕਿ ਉੱਥੇ ਪੋਲੀਟੀਕਲ ਸਟੇਬਿਲਿਟੀ ਹੈਗੀ ਆ, ਡੈਮੋਕ੍ਰੈਟਿਕ ਪ੍ਰੋਸੈਸ ਹੈਗੀ ਆ, ਜਦੋਂ ਸਟੇਬਿਲਿਟੀ ਨਹੀਂ ਦੇਖਦੇ ਉਹ ਡੈਮੋਕ੍ਰੇਸੀ ਨਹੀਂ ਦੇਖਦੇ, ਔਰ ਸਾਨੂੰ ਕੁਐਸਚਨ ਕਰਦੇ ਆ ਕਿ ਆਰ ਵੀ ਡੂਇੰਗ ਬਿਜ਼ਨਸ ਵਿਦ ਰਾਈਟ ਪੀਪਲ ਐਂਡ ਦ ਰਾਈਟ ਕੰਟਰੀ. Gee, and it puts business continuity
ਇਨ ਜੈਪਰਡੀ ਐਜ਼ ਵੈਲ ਰਾਈਟ ਖਾਸ ਕਰਕੇ ਅਗਰ ਆਪਾਂ ਟੈਕ ਸੈਕਟਰ ਦੀ ਗੱਲ ਕਰ ਰਹੇ ਹਾਂ ਤੁਹਾਡੇ ਬਿਜ਼ਨਸ ਦੇ ਵਿੱਚ ਤੁਹਾਨੂੰ ਇਹ ਲਗਜ਼ਰੀ ਨਹੀਂ ਹੈ ਕਿ ਇੱਕ ਦਿਨ ਤੁਸੀਂ ਭਾਰਤ ਬੰਦ ਸਟ੍ਰਾਈਕ ਲਈ ਬਿਜ਼ਨਸ ਨੂੰ ਵੀ ਸ਼ਟਡਾਊਨ ਕਰ ਲਓ ਰਾਈਟ ਇਨ ਚੀਜ਼ਾਂ 'ਤੇ ਤੁਹਾਡੇ ਮਿਨਟ ਮਿਨਟ 'ਤੇ ਇੰਪੈਕਟ ਪੈਂਦਾ ਹੈ ਬਿਜ਼ਨਸ 'ਤੇ ਸੋ ਯੂ ਨੋ ਆਈ ਵਾਂਟ ਟੂ ਸਟਾਰਟ ਟਾਕਿੰਗ ਅ ਲਿਟਲ ਬਿਟ ਅਬਾਊਟ ਕਿ ਕਿਸ ਤਰ੍ਹਾਂ ਜੋ ਤੁਹਾਡੇ ਕੋਲ ਇੱਕ ਬਿਜ਼ਨਸ 'ਤੇ ਇੱਕ ਆਂਟਰਪ੍ਰਨੋਰ ਖਾਸ ਕਰਕੇ ਇੰਨੇ ਵੱਡੇ ਲੈਵਲ 'ਤੇ ਹੋਣ ਦੇ ਨਾਤੇ ਤੁਹਾਡੇ ਕੋਲ ਪਾਵਰ ਹੈਗੀ ਉਹ ਕਿਸ ਤਰ੍ਹਾਂ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋ ਸਕਦੀ ਹੈ ਅਤੇ ਹੋਰ ਕੀ ਐਕਸ਼ਨ ਆਈਟਮਸ ਆਪਾਂ ਆਪਣੇ ਵਿਊਅਰਸ ਦੇ ਨਾਲ ਸ਼ੇਅਰ ਕਰ ਸਕਦੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਤੁਸੀਂ ਸਾਰੇ ਇਸ ਤਰ੍ਹਾਂ ਸਾਡੇ ਨਾਲ ਬਣੇ ਰਹੋ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਹੈ ਮੈਂ ਇੱਕ ਵਾਰੀ ਫਿਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਮੈਂ ਵੀ ਅੱਜ ਦਿੱਲੀ ਤੋਂ ਇਹ ਪ੍ਰੋਗਰਾਮ ਤੁਹਾਡੇ ਲੈ ਕੇ ਆ ਰਹੀ ਹਾਂ ਮੈਨੂੰ ਵੀ ਮੌਕਾ ਮਿਲਿਆ ਇਸ ਅੰਦੋਲਨ ਨੂੰ ਟੀਮ ਨੂੰ ਜੁਆਇਨ ਕਰਕੇ ਥੋੜ੍ਹੀ ਜਿਹੀ ਇੱਥੇ ਕਵਰੇਜ ਕਰਨ ਦਾ ਇੱਕ ਸਪੈਸ਼ਲ ਪ੍ਰੋਜੈਕਟ ਤੁਹਾਡੇ ਲਈ ਪੇਸ਼ ਕਰਾਂਗੇ ਉਹਦੀ ਵੀ ਜਾਣਕਾਰੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਾਂਗੇ ਬਟ ਸਾਡਾ ਪੈਨਲ ਸਾਡੇ ਨਾਲ ਜੁੜਿਆ ਹੈ ਸਾਰੇ ਪੈਨਲ ਦੇ ਸਾਡੇ ਗੈਸਟ ਨੂੰ ਇੱਕ ਵਾਰੀ ਫਿਰ ਵੈਲਕਮ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਜਦੋਂ ਜੋ ਸਾਡੀ ਕਮਿਊਨਿਟੀ ਤੋਂ ਇੱਕ ਬਿਜ਼ਨਸ ਤੌਰ 'ਤੇ ਆਂਟਰਪ੍ਰਨੋਰਸ ਇੱਕ ਲੈਵਲ ਅਚੀਵ ਕਰ ਲੈਂਦੇ ਹੈ ਤੁਹਾਡੀ ਪਾਵਰ ਤੁਹਾਡੀ ਪਰਚੇਸਿੰਗ ਪਾਵਰ ਹੈਗੀ ਇੰਨੇ ਮਿਲੀਅਨਸ ਜਾਂ ਮੈਂ ਕਹਾਂ ਬਿਲੀਅਨਸ ਵਿਦ ਅ ਬੀ ਦੇ ਨਾਲ ਤੁਹਾਡਾ ਬਿਜ਼ਨਸ ਚੱਲਦਾ ਹੈ ਉਸ ਪਾਵਰ ਨੂੰ ਕਿਸ ਤਰ੍ਹਾਂ ਆਪਾਂ ਹਾਰਨੈਸ ਕਰ ਸਕਦੇ ਹਾਂ ਤਾਂ ਕਿ ਇਸ ਅੰਦੋਲਨ ਦੇ ਵਿੱਚ ਇੱਕ ਪੋਜ਼ਿਟਿਵ ਤਰੀਕੇ ਨਾਲ ਤੁਹਾਡੀ ਸਪੋਰਟ ਜਾਏ ਜਸਵੀਰ ਜੀ ਮੈਂ ਚਾਹਾਂਗੀ ਕਿ ਤੁਸੀਂ ਸਾਨੂੰ ਥੋੜ੍ਹਾ ਦੱਸੋ ਤੁਸੀਂ ਲਗਾਤਾਰ ਇਸ ਟੈਕ ਸੈਕਟਰ ਦੇ ਵਿੱਚ ਵਰਲਡਵਾਈਡ ਵੱਖ ਵੱਖ ਫੋਰਚਨ 500 ਕੰਪਨੀਜ਼ ਯੂ ਨੋ ਬਿਗ ਬ੍ਰਾਂਡ ਨੇਮਸ ਦੇ ਨਾਲ ਇੰਟਰੈਕਟ ਕਰਦੇ ਹੋ ਉਹਨਾਂ ਦੇ ਹਾਈ ਲੈਵਲ ਅਫੀਸ਼ਲਸ ਦੇ ਨਾਲ ਮਿਲਦੇ ਹੋ ਇੱਕ ਵਾਰੀ ਫਿਰ ਕਿਸ ਤਰ੍ਹਾਂ ਦੀ ਕਨਵਰਸੇਸ਼ਨਸ ਉਨ ਬੋਰਡ ਰੂਮਸ ਦੇ ਵਿੱਚ ਹੋ ਰਹੀਆਂ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦਾ ਇੰਪੈਕਟ ਤੁਸੀਂ ਮਹਿਸੂਸ ਕਰ ਰਹੇ ਹੋ ਆਲਰੇਡੀ ਇਸ ਅੰਦੋਲਨ ਨੂੰ ਲੈ ਕੇ ਜਿੱਥੇ ਇੰਡੀਆ ਦੀ ਬਿਜ਼ਨਸ ਕ੍ਰੈਡੀਬਿਲਿਟੀ ਜਪਰਡੀ ਦੇ ਵਿੱਚ ਹੈਗੀ ਅੱਜ ਦੀ ਡੇਟ ਦੇ ਵਿੱਚ ਹਾਂਜੀ ਬਹੁਤ ਵਧੀਆ ਸਵਾਲ ਹੈ ਤੁਹਾਡਾ ਕਿ ਅਸੀਂ ਜਦੋਂ ਮਿਲਦੇ ਹਾਂ ਮੋਸਟਲੀ ਸਾਡੀ ਮੀਟਿੰਗ ਸੀਓਸ ਲੈਵਲ ਤੇ ਹੁੰਦੀ ਹੈ ਤੇ ਜਿਵੇਂ ਤੁਸੀਂ ਗੱਲ ਕੀਤੀ ਕਿ ਫੋਰਚੂਨ 100 ਕੰਪਨੀਜ਼ ਕਿ ਅਸੀਂ ਉਹਨਾਂ ਦਾ ਜਿਵੇਂ ਸਾਡਾ ਜਿਹੜਾ ਸੌਫਟਵੇਅਰ ਹੈ ਉਹ ਕੰਟਰੋਲ ਕਰਦਾ ਕਿ ਕਿਹੜਾ ਬੰਦਾ ਕਿੱਥੇ ਜਾ ਸਕਦਾ ਹੁਣ ਇਮੈਜਿਨ ਕਰੋ ਬੈਂਕ ਆਫ ਅਮਰੀਕਾ ਸਾਡਾ ਕਸਟਮਰ ਹੈ ਜੇ ਬੈਂਕ ਆਫ ਅਮਰੀਕਾ ਦਾ ਸੀਈਓ ਆਪਣੇ ਆਫਿਸ ਨਾਲ ਵੜ ਸਕੇ ਤਾਂ ਉਹਦਾ ਕੁਐਸਚਨ ਹੋਊਗਾ ਵੀ ਇਹ ਸੌਫਟਵੇਅਰ ਨੂੰ ਕੀ ਹੋਇਆ ਤਾਂ ਅਸੀਂ ਉਹਨਾਂ ਨੂੰ ਕਿਵੇਂ ਦੱਸਾਂਗੇ ਅਸੀਂ ਨੈਚੁਰਲੀ ਜਦੋਂ ਉਹਨਾਂ ਨੂੰ ਦੱਸਾਂਗੇ ਵੀ ਇਹਦੀ ਡਿਸਰਪਸ਼ਨ ਇਸ ਕਰਕੇ ਹੋਈ ਹੈ ਕਿ ਵੀ ਇੰਡੀਆ ਦੇ ਵਿੱਚ ਉਹ ਮਤਲਬ ਇੱਕ ਜਿਹੜਾ ਉਹਨਾਂ ਨੇ ਸਾਰਾ ਸਿਸਟਮ ਸਾਡਾ ਖਰਾਬ ਕਰਤਾ ਕਿ ਬੰਦੇ ਸਾਡੇ ਆਫਿਸ ਨਹੀਂ ਜਾ ਸਕਦੇ ਆਹ ਨਹੀਂ ਹੋ ਸਕਦਾ ਕਿਵੇਂ ਇੰਪੈਕਟ ਹੋ ਰਿਹਾ ਤੁਸੀਂ ਯੂ ਕੈਨ ਇਮੈਜਿਨ ਦਾ ਇੰਪੈਕਟ ਕਿ ਉਹ ਬੰਦਿਆਂ ਦਾ ਕੀ ਇੰਪੈਕਟ ਹੋਊਗਾ ਕਿਹਾ ਜਾ ਅੱਧੀ ਕੰਟਰੀ ਹੈ ਵੀ ਇੰਨਾ ਵੀ ਨਹੀਂ ਬੰਦੇ ਆਪਣੇ ਦਫ਼ਤਰ ਵੀ ਨਹੀਂ ਜਾ ਸਕਦੇ ਕੀ ਹੋ ਰਿਹਾ ਤਾਂ ਨੈਚੁਰਲੀ ਤੁਸੀਂ ਉਹਨਾਂ ਨੂੰ ਐਕਸਪਲੇਨ ਕਰਦੇ ਆ ਵੀ ਆਹ ਚੀਜ਼ ਹੋ ਰਹੀ ਹੈ ਸੋ ਆਈ ਥਿੰਕ ਇਟਸ ਵੈਰੀ ਨੈਗੇਟਿਵ ਜੇ ਜਦੋਂ ਅਸੀਂ ਉਸ ਪੁਆਇੰਟ ਆਫ ਵੀ ਤੋਂ ਦੇਖਦੇ ਹੈਗੇ ਹਾਂ ਅਤੇ ਦੂਜੀ ਗੱਲ ਹੈ ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਜਿਹੜਾ ਕੰਟਰੀ ਦਾ ਇਮੇਜ ਹੈ ਕੰਟਰੀ ਦਾ ਇਮੇਜ ਇੱਕ ਦਿਨ 'ਚ ਖਰਾਬ ਨਹੀਂ ਹੁੰਦਾ ਹੁਣ ਇੰਡੀਆ ਦੇ ਵਿੱਚ ਕੀ ਹੈ ਇਹ ਨਹੀਂ ਕਿ ਪਹਿਲੀ ਵਾਰੀ ਹੋਇਆ ਹਰ ਤੀਜੇ ਦਿਨ ਕੁਛ ਨਾ ਕੁਛ ਚੱਲਦਾ ਰਹਿੰਦਾ ਕਦੇ ਕਿਸੇ ਚੀਜ਼ ਪਿੱਛੇ ਰੌਲਾ ਪੈ ਗਿਆ ਕਦੇ ਕਿਸੇ ਚੀਜ਼ ਪਿੱਛੇ ਰੌਲਾ ਪੈ ਗਿਆ ਪਰ ਅਲਟੀਮੇਟਲੀ ਕੋਈ ਇੱਦਾਂ ਦੀ ਚੀਜ਼ ਹੁੰਦੀ ਹੈ ਜਿੱਥੇ ਜਿਹੜੀ ਮੈਮੋਰੇਬਲ ਬਣ ਜਾਂਦੀ ਹੈ ਜਿਵੇਂ ਚਾਈਨਾ ਦੇ ਵਿੱਚ ਦੇਖੋ ਜਿਹੜਾ ਟਿਆਨਮੈਨ ਸਕੇਅਰ 30 ਸਾਲ ਪਹਿਲਾਂ ਹੋਇਆ ਸੀ ਉਹਨਾਂ ਨੇ ਜਦੋਂ ਆਪਣੇ ਸਿਟੀਜ਼ਨ ਨੂੰ ਮਤਲਬ ਉੱਥੇ ਟੈਂਕ ਚੜ੍ਹਾਤੇ ਸੀ ਆਲਮੋਸਟ ਤੋ 30 ਸਾਲ ਬਾਅਦ ਵੀ ਲੋਕੀ ਉਹਨੂੰ ਯਾਦ ਰੱਖਦੇ ਆ ਮੈਨੂੰ ਲੱਗਦਾ ਕਿ ਜਿਹੜੀ ਇਹ ਐਡੀ ਵੱਡੀ ਗਲਤੀ ਹੈ ਇੰਡੀਆ ਦੀ ਕਿ ਲੋਕੀ ਬਹੁਤ ਦੇਰ ਤੱਕ ਯਾਦ ਰੱਖਣਗੇ ਕਿ ਤੁਹਾਡੇ ਕਿਸਾਨ ਜਿਹੜੇ ਤੁਹਾਡੇ ਲਈ ਰੋਟੀ ਪੈਦਾ ਕਰਦੇ ਆ ਤੁਸੀਂ ਉਹਨਾਂ ਨੂੰ ਠੰਡ ਦੇ ਮਹੀਨੇ ਵਿੱਚ ਤੁਸੀਂ ਉਹਨਾਂ 'ਤੇ ਠੰਡਾ ਪਾਣੀ ਸਿੱਟਦੇ ਆ ਸੋ ਇਹ ਜਿਹੜੀ ਚੀਜ਼ ਹੈ ਭੁੱਲਣ ਵਾਲੀ ਚੀਜ਼ ਨਹੀਂ ਹੈਗੀ ਬਹੁਤ ਗਲਤ ਚੀਜ਼ ਹੈ ਅਤੇ ਜਦੋਂ ਵੀ ਅਸੀਂ ਕਿਸੇ ਨੂੰ ਇਹ ਚੀਜ਼ ਦੱਸਾਂਗੇ ਉਹਦੇ ਨਾਲ ਮਤਲਬ ਇੰਡੀਆ ਦਾ ਇੰਪ੍ਰੈਸ਼ਨ ਤਾਂ ਮਤਲਬ ਕੂੜੇ 'ਚ ਸਿੱਟਣ ਵਾਲੀ ਗੱਲ ਹੋ ਜਾਂਦੀ ਹੈ ਫਿਰ ਉਹਦੇ 'ਚ ਹਾਂਜੀ Absolutely, absolutely. And ਇਹ ਜੋ ਪ੍ਰੋਬਲਮ ਹੈਗੀ ਇਹ ਜੋ ਕੌਨਫਲਿਕਟ ਚੱਲ ਰਿਹਾ ਯੂ ਨੋ ਸਾਨੂੰ ਪਤਾ ਕਿ ਨੈਗੋਸ਼ੀਏਸ਼ਨਸ ਜਾਰੀ ਹਨ ਕਿਸਾਨ ਜਥੇਬੰਦੀਆਂ ਦੇ ਲੀਡਰਸ ਯੂਨੀਅਨ ਲੀਡਰਸ ਅਤੇ ਸਰਕਾਰ ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ ਇੱਕ ਹੋਰ ਮੀਟਿੰਗ ਆਉਣ ਵਾਲੇ ਦਿਨਾਂ ਦੇ ਵਿੱਚ ਤੈਅ ਕੀਤੀ ਗਈ ਹੈ ਬਟ ਜਿਸ ਤਰ੍ਹਾਂ ਇਹ ਹੁਣ ਲੱਗਦਾ ਕਿ ਇਹ ਲੰਬੇ ਸਮੇਂ ਤੱਕ ਇਹ ਚੀਜ਼ ਚੱਲੂਗੀ ਉਸ ਚੀਜ਼ ਦੀ ਵੀ ਮੈਂ ਤੁਹਾਡੇ ਸਾਰਿਆਂ ਤੋਂ ਕਮੈਂਟ ਲੈਣਾ ਚਾਹੁੰਦੀ ਹਾਂ ਰੂਬੀ ਜੀ ਤੁਸੀਂ ਸਾਨੂੰ ਸ਼ੁਰੂ ਕਰੋ ਕਿ ਟਾਈਮ ਸੈਂਸਿਟੀਵਿਟੀ ਰਾਈਟ ਕਿ ਇਹ ਕੋਈ ਇੱਦਾਂ ਦੀ ਕੌਨਫਲਿਕਟ ਨਹੀਂ ਹੈਗੀ ਅਗਰ ਆਪਾਂ ਬਿਜ਼ਨਸ ਤੌਰ 'ਤੇ ਗੱਲ ਕਰੀਏ ਕਿ ਤੁਸੀਂ ਮਹੀਨੇ ਇਹਨੂੰ ਯੂ ਨੋ ਜਾਰੀ ਰੱਖ ਸਕਦੇ ਹੋ ਕੀ ਟਾਈਮ ਸੈਂਸਿਟੀਵੀ ਦਾ ਇੱਥੇ ਰੋਲ ਹੈਗਾ ਰੂਬੀ ਜੀ ਹਾਂਜੀ ਟਾਈਮ ਸੈਂਸਿਟੀਵਿਟੀ ਦਾ ਆਈ ਥਿੰਕ ਕਿ ਬਹੁਤ ਮੇਜਰ ਰੋਲ ਹੈਗਾ ਇਹਦੇ ਵਿੱਚ ਕਿਉਂਕਿ ਜਿਹੜੀ ਅਸੀਂ ਬਿਜ਼ਨਸ ਕਰਦੇ ਹਾਂ ਜਿਵੇਂ ਸਨੀ ਹੋ ਰਹੀ ਆਈ ਟੀ 'ਚ ਕਰਦੇ ਹਾਂ ਅਸੀਂ ਸੋਫਟਵੇਅਰ ਇੰਡਸਟਰੀ ਦੇ ਵਿੱਚ ਕਰਦੇ ਹਾਂ ਕਿ ਜਿਹੜੀ ਜਿੱਦਾਂ ਜਸਵੀਰ ਜੀ ਨੇ ਪਹਿਲਾਂ ਦੱਸਿਆ ਕਿ ਅਸੀਂ ਸਕਿਉਰਟੀ ਸੋਫਟਵੇਅਰ ਹੈਗਾ
ਸੋ ਸਿਕਿਉਰਿਟੀ ਇਜ਼ ਸੋ ਇੰਪੋਰਟੈਂਟ ਫੋਰ ਐਨੀ ਔਰਗਨਾਈਜੇਸ਼ਨ ਕਿ ਤੁਸੀਂ ਇੱਕ ਇੱਕ ਤੁਹਾਡਾ ਜਿਹੜਾ ਸੈਕਿੰਡ ਹੈ ਉਹ ਵੀ ਤੁਸੀਂ ਲੂਜ਼ ਨਹੀਂ ਕਰ ਸਕਦੇ ਰਾਈਟ ਸੋ ਅਸੀਂ ਜਿਹੜੀ ਪ੍ਰੋਵਾਈਡ ਕਰਦੇ ਹਾਂ ਸਪੋਰਟ ਨਾ ਕਿ ਇੰਡੀਆ ਦੇ ਕਲਾਇੰਟਸ ਨੂੰ ਪਰ ਵਰਲਡ ਵਾਈਡ ਕਲਾਇੰਟਸ ਨੂੰ ਜਿਹੜੀ ਕਿ 24/7 ਓਪਰੇਸ਼ਨ ਹੈ ਉਹਦੇ ਨਾਲ ਹੈਗਾ ਕਿ ਜੇ ਕਿਸੇ ਦੀ ਵੀ ਸਿਕਿਉਰਿਟੀ ਆਫ ਐਨੀ ਕੰਪਨੀਜ਼ ਐਟ ਸਟੇਕ ਸਾਨੂੰ ਉਹ ਮਿਨਟਸ ਵੀ ਨਹੀਂ ਸਾਨੂੰ ਉਹ ਸੈਕਿੰਡਸ ਦੇ ਲਈ ਸਾਨੂੰ ਅਸੀਂ ਉਹ ਸਾਨੂੰ ਠੀਕ ਕਰਨਾ ਪੈਂਦੀ ਆ ਕਿ ਜਿਹੜੀ ਪ੍ਰੋਬਲਮ ਹੈਗੀ ਆ ਹੁਣ ਜੇ ਸਾਡੇ ਇੰਪਲੋਈਜ਼ ਜਿਹੜੇ ਚੰਡੀਗੜ੍ਹ ਬੈਠੇ ਆ ਜਾਂ ਜਿਹੜੇ ਹੁਣ ਸਪੈਸ਼ਲੀ ਸਾਡਾ ਅਸੀਂ ਐਕਸਪੈਂਡ ਕੀਤਾ ਪਿਛਲੇ ਦਿਨੀ ਸਾਡੇ ਹੁਣ 50 ਤੋਂ ਜ਼ਿਆਦਾ ਉੱਪਰ ਇੰਪਲੋਈਜ਼ ਜਿਹੜੇ ਹੈਗੇ ਉਹ ਨੋਇਡਾ ਦੇ ਵਿੱਚ ਹੈਗੇ ਆ ਜੇ ਉਹ ਆਫਿਸ ਹੀ ਨਹੀਂ ਜਾ ਸਕਦੇ ਉਹਨਾਂ ਨੂੰ ਡਿਸਰਪਸ਼ਨ ਹੈਗੀ ਆ ਜਾਂ ਉਹ ਇਮੋਸ਼ਨਲੀ ਇੰਪੈਕਟਡ ਹੈਗੇ ਆ ਤਾਂ ਹਾਓ ਕੈਨ ਦੇ ਟੇਕ ਕੇਅਰ ਆਫ ਦੈਟ ਦੋਜ਼ ਬਿਜ਼ਨਸਿਸ ਜਿਹੜੇ ਕਿ ਸਾਡੇ ਤੋਂ ਮੰਗਦੇ ਆ ਕਿ ਅਸੀਂ ਇੱਕ ਇੱਕ ਸੈਕਿੰਡ ਵੀ ਉਹਨਾਂ ਦਾ ਕੋਈ ਵੇਸਟ ਨਾ ਹੋਣ ਦੇਈਏ ਕਿਉਂਕਿ ਇਟਸ ਅ ਵਲਨਰੇਬਿਲਟੀ ਸੋ ਇਸ ਕਰਕੇ ਇਟਸ ਅ ਮੇਜਰ ਇੰਪੈਕਟ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੈਂ ਕਿ ਮਹੀਨੇ ਕੀ ਅਸੀਂ ਮਤਲਬ ਉਹ ਇੱਕ ਘੰਟੇ ਮਿੰਟ ਜਾਂ ਸੈਕਿੰਡ ਵੀ ਹੈਗੇ ਆ ਕਿ ਜਿਹੜੇ ਕਿ ਉਹ ਇੰਟਰਪਟ ਕਰ ਰਹੇ ਆ ਬਿਜ਼ਨਸ ਨੂੰ ਜੀ ਸੋ ਇਹ ਤਾਂ ਸਾਰੀ ਆਪਾਂ ਜਿੱਦਾਂ ਕਹਿ ਸਕਦੇ ਹਾਂ ਰੀਜ਼ਨਸ ਲਿਸਟ ਆਊਟ ਕਰਤੇ ਕਿ ਭਾਰਤ ਸਰਕਾਰ ਅਗਰ ਤੁਸੀਂ ਸਾਨੂੰ ਸੁਣ ਰਹੇ ਹੋ ਕਿ ਆਪਣੇ ਇਨ ਨੈਗੋਸ਼ੀਏਸ਼ਨਸ ਨੂੰ ਅੱਗੇ ਵਧਾਓ ਕਿਸੇ ਸਹਿ ਪਾਸੇ ਇੱਥੇ ਜੋ ਇੰਡੀਆ ਦੇ ਵਿੱਚ ਬਿਜ਼ਨਸਿਸ ਆ ਰਹੇ ਹੈ ਉਹ ਬਹੁਤ ਤਿੱਖੀ ਨਜ਼ਰ ਦੇ ਨਾਲ ਵੇਖ ਰਹੇ ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਹੈਂਡਲ ਕਰ ਰਹੇ ਹੋ ਬਟ ਅਗਰ ਆਪਾਂ ਸੋਲੂਸ਼ਨ ਦੀ ਗੱਲ ਕਰੀਏ ਐਕਸ਼ਨ ਆਈਟਮਸ ਰਾਈਟ ਸਨੀ ਜੀ ਬਿਜ਼ਨਸ ਤੌਰ 'ਤੇ ਵੱਖ ਵੱਖ ਆਂਟਰਪਨੋਰ ਸਾਨੂੰ ਇਸ ਵੇਲੇ ਵੇਖ ਰਹੇ ਸਾਡੀ ਕਮਿਊਨਿਟੀ ਤੋਂ ਉਹਨਾਂ ਨੂੰ ਅਤੇ ਜੋ ਅਫਕੋਰਸ ਸਾਡੇ ਸਟੀਮਡ ਗੈਸਟ ਸਾਡੇ ਨਾਲ ਜੁੜੇ ਹਨ ਕਿਸ ਤਰ੍ਹਾਂ ਦੇ ਐਕਸ਼ਨ ਆਈਟਮਸ ਆਪਾਂ ਵਿਊਅਰਸ ਦੇ ਨਾਲ ਸ਼ੇਅਰ ਕਰ ਸਕਦੇ ਹਾਂ ਇੱਕ ਬਿਜ਼ਨਸ ਤੌਰ 'ਤੇ ਆਂਟਰਪਨੋਰ ਤੌਰ 'ਤੇ ਇਸ ਵੇਲੇ ਹੋ ਸਕਦੇ ਇਸ ਅੰਦੋਲਨ ਨੂੰ ਸਪੋਰਟ ਕਰਨ ਲਈ ਬਿਲਕੁਲ ਜੀ ਸੋ ਸਾਰਿਆਂ ਨੂੰ ਪਹਿਲਾਂ ਤਾਂ ਜੀ ਇੱਕ ਆਪਾਂ ਨੂੰ ਇੱਕ ਸਮਝਣ ਵਾਲੀ ਚੀਜ਼ ਆ ਕਿ ਓਵਰਆਲ ਜੇ ਆਪਾਂ US ਦੀ ਪਾਪੂਲੇਸ਼ਨ ਦੇਖੀਏ ਇਸ 338 million ਕੈਨੇਡਾ ਦੀ ਅਬਾਊਟ 37 ਆਸਟ੍ਰੇਲੀਆ ਦੀ ਅਬਾਊਟ 25 ਅਤੇ UK ਦੀ 66 ਟੋਟਲ ਸਾਰੀ ਪਾਪੂਲੇਸ਼ਨ ਇਕੱਠੀ ਕਰਕੇ ਇਹ ਤਕਰੀਬਨ ਜੇ ਤੁਸੀਂ ਇਹਨੂੰ 500 million ਵੀ ਨਹੀਂ ਬਣਦਾ ਹੈਗਾ ਔਰ ਸਾਡੇ ਇੰਡੀਆ ਦੇ ਵਿੱਚ 58% ਜਿਹੜੇ ਹੈਗੇ ਆ ਉਹ ਕਿਸਾਨ ਜਾਂ ਜਿਹੜਾ ਇਹ ਫਾਰਮਰਸ ਹੈਗੇ ਆ ਔਰ ਉਹਨਾਂ ਸੋ ਇੰਨਾ ਵੱਡਾ ਜਿਹੜਾ ਤੁਹਾਡਾ ਟੋਟਲ 1.3 billion ਦਾ ਓਵਰ 600 million ਪੀਪਲ ਆਰ ਇੰਪੈਕਟਡ ਔਰ ਇਕੱਲਾ ਇੱਕ ਕਮਿਊਨਿਟੀ ਨਹੀਂ ਜਾਂ ਇੱਕ ਕੋਈ ਇੱਕ ਫੇਥ ਨਹੀਂ ਹੈਗਾ ਇਹ ਸਾਰਾ ਸਾਰੇ ਫਾਰਮਰਸ ਉੱਥੇ ਇੰਪੈਕਟਡ ਹੈਗੇ ਆ ਜਦੋਂ ਇੰਨੇ ਬੰਦੇ ਆ ਉਹਦੇ ਵਿੱਚੋਂ ਆਪਣਾ 500 ਤੁਸੀਂ ਤਾਂ ਉੱਥੇ ਐਕਸਪੀਰੀਅੰਸ ਕੀਤਾ ਹੁਣ ਔਨ ਸਾਈਟ ਜਾ ਕੇ ਉੱਥੇ ਗਰਾਊਂਡ ਜ਼ੀਰੋ 'ਤੇ ਤੁਸੀਂ ਗਏ ਹੋ ਤੁਸੀਂ ਦੇਖਿਆ ਕਿ ਉੱਥੇ 500 ਤੋਂ ਵੀ ਵੱਧ ਜਿਹੜਾ ਮੈਂ ਸੁਣਦਾ ਹੈਗਾ ਕਿ ਉੱਥੇ ਬੰਦਾ ਬੈਠਾ ਔਰ ਜੇ 1963 'ਚ ਮਾਰਟਿਨ ਲੂਥਰ ਕਿੰਗ 200,000 ਬੰਦੇ ਲੈ ਕੇ ਉਹ ਵਾਸ਼ਿੰਗਟਨ DC ਗਏ ਔਰ ਉੱਥੇ ਸਾਰੀ ਜਿਹੜੀ ਆ ਚੀਜ਼ ਉਹ ਇੱਕ ਹਫ਼ਤਾ ਵੀ ਨਹੀਂ ਉੱਥੇ ਰਹੇ ਹੋਣੇ ਔਰ ਉੱਥੇ ਉਸ ਟਾਈਮ 'ਤੇ ਵੀ ਗੌਰਮੈਂਟ ਨੇ ਉਹਨਾਂ ਦਾ ਸੁਣਿਆ ਰਾਈਟ ਔਰ ਉਸ ਤੋਂ ਬਾਅਦ ਸਾਰੀ ਜਿਹੜੀ ਆ ਓਵਰਆਲ ਅਮੈਰੀਕਾ ਦੇ ਵਿੱਚ ਚੇਂਜ ਆਈ ਔਰ ਸਾਡੇ ਉੱਥੇ 500,000-600,000 ਤੋਂ ਉੱਪਰ ਬੰਦੇ ਸਟਰੀਟਾਂ 'ਤੇ ਠੰਡ ਦੇ ਵਿੱਚ ਬੈਠੇ ਆ ਔਰ ਇੱਕ ਜਿਹੜਾ ਲੀਡਰ ਆ ਕੰਟਰੀ ਦਾ ਡੈਮੋਕ੍ਰੈਟਿਕ ਕੰਟਰੀ ਦਾ ਔਰ ਉਹ ਉਹਨਾਂ ਦੀ ਆਵਾਜ਼ ਵੀ ਨਹੀਂ ਉਹਨਾਂ ਨਾਲ ਬੈਠ ਕੇ ਗੱਲ ਵੀ ਨਹੀਂ ਕਰਨਾ ਚਾਹੁੰਦਾ ਦੈਟ ਇਜ਼ ਵੈਰੀ ਸੈਡ ਟੂ ਸੀ ਨਾਉ ਸੋਲਿਊਸ਼ਨ ਫਸਟ ਆਫ ਆਲ ਯੂ ਹੈਵ ਟੂ ਐਜ਼ ਅ ਲੀਡਰ ਆਫ ਦ ਕੰਟਰੀ ਯੂ ਹੈਵ ਟੂ ਸ਼ੋ ਹਿਊਮਿਲਿਟੀ ਯੂ ਹੈਵ ਟੂ ਲੈਟ ਦ ਈਗੋ ਗੋ ਐਂਡ ਯੂ ਹੈਵ ਟੂ ਸਿਟ ਡਾਊਨ ਐਂਡ ਸੇ ਓਕੇ ਲੈਟਸ ਟਾਕ ਸਾਰੀ ਗੱਲਬਾਤ ਬੈਠ ਕੇ ਨਿਬੜਨੀ ਹੈਗੀ ਹੈ ਔਰ ਉਹਦੇ ਵਿੱਚ ਜਿਹੜਾ ਉਹਨਾਂ ਦਾ ਓਵਰਆਲ ਜੋ ਵੀ ਉਹਨਾਂ ਦਾ ਪਰਸਪੈਕਟਿਵ ਹੈਗਾ ਉਹਨੂੰ ਸ਼ੇਅਰ ਕਰਨ ਔਰ ਕਿਸਾਨ ਤਾਂ ਇਹੀ ਮੰਗਦੇ ਹੈਗੇ ਆ ਕਿ ਜਿੱਦਾਂ ਮਿਨੀਮਮ ਵੇਜ ਹਰ ਇੱਕ ਕੰਟਰੀ 'ਚ ਜੇ ਤੁਸੀਂ ਪ੍ਰਾਈਵੇਟਾਈਜੇਸ਼ਨ ਕਰਨੀ ਵੀ ਆ ਕਰੋ ਪਰ ਐਟ ਦ ਸੇਮ ਟਾਈਮ ਸੈਟ ਸਮ ਮਿਨੀਮਮ ਸਟੈਂਡਰਡਸ ਕਿ ਚਾਹੇ ਗੌਰਮੈਂਟ ਖਰੀਦੇ ਉਹ ਫਸਲ ਚਾਹੇ ਉਹ ਕੋਈ ਪ੍ਰਾਈਵੇਟ ਕੰਪਨੀ ਖਰੀਦੇ ਇਨ ਰਾਈਟਿੰਗ MSP ਜਿਹੜੀ ਹੈਗੀ ਮਿਨੀਮਮ ਪ੍ਰਾਈਸ ਜਿਹੜੀ ਹੈਗੀ ਉਹ ਸੈੱਟ ਕਰਕੇ ਕਿ ਕੋਈ ਵੀ ਪ੍ਰਾਈਵੇਟ ਕੰਪਨੀ ਉਸ ਤੋਂ ਥੱਲੇ ਨਾ ਖਰੀਦ ਸਕੇ ਸੋ ਇਸ ਤਰ੍ਹਾਂ ਦਾ ਕੋਈ ਸਲਿਊਸ਼ਨ ਲੱਭਣਾ ਚਾਹੀਦਾ ਜਿੱਥੇ ਕਿਸਾਨਾਂ ਦੇ ਵੀ ਜਿਹੜੇ ਸਾਰੇ ਕੰਸਰਨ ਆ ਉਹ ਐਡਰੈਸ ਹੋਣ ਔਰ ਇਸ ਟਾਈਮ 'ਤੇ ਜ਼ਰੂਰਤ ਆ ਇੱਕ ਫੈਸਿਲੀਟੇਟਰ ਨੂੰ ਇਨਵੋਲਵ ਕਰਨ ਦੀ ਕਿਉਂਕਿ ਜਦੋਂ ਦੋਨੇ ਸਾਈਡਾਂ ਸਟੱਕ ਹੈਗੀਆਂ ਉੱਥੇ ਇੱਕ ਫੈਸਿਲੀਟੇਟਰ ਇਨਵੋਲਵ ਹੋਣਾ ਚਾਹੀਦਾ ਔਰ ਬੈਠ ਕੇ ਇਹ ਸਾਰੀ ਗੱਲਬਾਤ ਹੋਣੀ ਚਾਹੀਦੀ ਜੀ ਜੀ ਆਮ ਸੋ ਗਲੈਡ ਯੂ ਸੈਡ ਦੈਟ ਜਸਵੀਰ ਜੀ ਤੁਹਾਡੇ ਖਿਆਲ ਚ ਯੂ ਨੋ ਵਾਂਸ ਅਗੇਨ ਮੈਂ ਚਾਹਾਂਗੀ ਤੁਸੀਂ ਸਾਡੇ ਵਿਊਅਰਸ ਲਈ ਇੱਕ ਅਮਾਊਂਟ ਮੈਂਸ਼ਨ ਕਰੋ ਰਾਈਟ ਬਿਕੋਜ਼ ਤੁਹਾਡਾ ਬਿਜ਼ਨਸ ਬਿਲੀਅਨਸ ਦੇ ਵਿੱਚ ਹੁੰਦਾ ਹੈ ਵਟਸ ਔਨ ਦ ਲਾਈਨ ਇੰਡੀਆ ਲਈ
एक इन्वेस्टमेंट परस्पेक्टिव तो डेवलपिंग कंट्री या डेवलप्ड कंट्री बनना चाहता है, फर्स्ट वर्ल्ड कंट्री बनना चाहता है, हाउ मच मनी आर वी टॉकिंग दैट स्टेक ते हैगा आज दी डेट दे विच जो पोटेंशियली इंपैक्ट हो सकता है अगर ये चीज सही पासे नहीं जाती। हाँ जी, मैं थोनों एक अपने कस्टमर की एग्जाम्पल दिना, मैं उन्होंने नाम नहीं लेंदा, बहुत वड्डा बैंक हैगा, तो दे आर स्पेंडिंग $750 million ऑन कन्वर्ट सिक्योरिटी जो अम करते हैं, तो उन्होंने ऑलरेडी बजट बनाया हुआ अगले 3 साल का कि असी $750 million खर्चना है। वो ऑलरेडी साढ़े कस्टमर है तो सानू पूछ रहे हैं कि किमें खर्चा जाए। वो पैसा वो ऑफिस उत्थे भी खोलिया जा सकता है क्योंकि उन्होंने सर्विसिज की भी लोड़ पैनी साढ़े सॉफ्टवेयर नाल, वो कितने होर भी खोलिया जा सकता है। सो साढ़े तो डिपेंड करता है, असं उन्होंने ये भी कह सकते हैं कि भी इंडिया बहुत सोहना कंट्री है, भी आ जाओ इतने आ जाओ, ठीक है। असं यह भी कह सकते हैं कि भी बिल्कुल गंदा कंट्री है, हूँ तो असं उन्होंने एग्जाम्पल दे सकते हैं कि भी ये जो बंदे अपने घर के बंद इन्नी माड़ी करते हैं जो थोड़ा रोज रोटी देने तो थोड़े की करे, सो कितने होर जगह भी जा सकते हैं। सो पर जो पोटेंशियल है बहुत हैगा जे ठीक राह पर चलन, जे गलत राह पर चलन गए तो फिर अपन पता ही है होर बथेरे कंट्री है जेडे जिथे हर अजकल बहुत वो चीज ये हैगी है कि कस्टमर के कोल चॉइसिस बहुत है, स्पेशली आफ्टर COVID-19 जी लोकेशन डजेंट मैटर एट ऑल। असी साडा फेसबुक साडा कस्टमर हैगा, उन्होंने सीईओ दे पिछे जे कीनोट सीगा, लोकेशन डजेंट मैटर, ठीक है। जिहड़ा पहला एक बार आया सी वर्ल्ड इज फ्लैट, बड़ी वधिया चीज सी डिजिटल ट्रांसफॉर्मेशन दे नाल, पर हुण कोविड हैज बिकम अ कैटलिस्ट जिथे लोकेशन डजेंट मैटर। बड़े आराम नाल जिहड़ा कोई कंपनी है वह भावें उन्होंने जिदा मर्जी वो कितने भी बिजनेस होर जगह लैके जा सकते हैं, बिलियनस ऑफ डॉलर ओवरनाइट इट कैन बी शिफ्टड, नॉट अ प्रॉब्लम। सो इंडिया नूं फूक च नहीं घूमना चाहिए हुण, दे शुड बी मॉडस्ट, दे शुड अंडरस्टैंड द सिचुएशन एंड this will be a big impact on their image ki je oh samjhe na। बिल्कुल बिल्कुल। मैं इत्थे रिक्वेस्ट करना चाहवांगी जसवीर जी, मैं खुद ही वेख्या जाके ग्राउंड ते अंदोलन दे विच कि जिथे लोकी इन एक्ट्स इन लॉज दी डिबेट्स कर रहे हैं, उन्हां नूं डिस्कशन कर रहे हैं, उत्थे ओ एक पॉजिटिव तरीके नाल यू नो स्पिरिट्स नूं हाई रख रहे हैं, राइट, भावें वो किसी भी क्रिएटिव तरीके नाल होए। एंड जिथे क्रिएटिविटी गल आती है, तुसी भी साडे लई एक छोटी जी चीज़ पेश कर सकते हो। आई नो तुसी कह रहे थे कि मैं करना नहीं, बट मैं चाहूँगी कि साडे व्यूअर्स नूं तुसी जरूर ये तुसी एक गाना लिखे है तुसी जरूर सुनाओ, बिकॉज ये इस चीज़ नाल जुड़िया होया है जसवीर जी। हाँ जी, जिवें रूबी ने दस्या सी मिले सी, असीं इत्थे प्रोग्राम करदे हुंदे सी खट्टियां मिठियां, कि साडा पंजाब नाल इन्ना प्यार सीगा, हमेशा पंजाब नाल जुड़े रहो, पंजाब बारे सीगा वी पंजाब दे जिहड़े बंदे इत्थे आउंदे दा की हुंदा है। तो असीं प्रोग्राम कीता सी, बड़ा वधिया सीगा, क्योंकि पहला आके बंदा मुश्किलां चों लंघदा है, तां असीं गीत लिखिया सीगा दस मैं की अमरीका आके खट्टिया, जे जमले जट दा जिन्हां ने सुणिया उहने दस मैं की प्यार विचों खट्टिया बहुत प्यारा गीत सीगा, उहदी ट्यून ते लिखिया सी दस मैं की अमरीका आके खट्टिया, पिंड जट कोल 5 किलो दी रजाई सी, इक रात वी ना जिंदगी च जाके लंघाई सी, ਇੱਥੇ ਜਿੱਦਣ ਦੇ ਪਹੁੰਚੇ ਕਦੇ ਦੇਖਿਆ ਨਹੀਂ ਸੌਂਕੇ, ਦਿਨ ਰਾਤ ਸਾਡਾ ਡਾਲਿਆਂ ਨੇ ਚੱਟਿਆ, ਦੱਸ ਮੈਂ ਕੀ ਅਮਰੀਕਾ ਕੇ ਖੱਟਿਆ। ਦੂਜੀ ਗੱਲ, ਸਾਨੂੰ ਅੰਗਰੇਜ਼ੀ ਦੀ ਪ੍ਰੋਬਲਮ ਹੁੰਦੀ ਸੀਗੀ, ਸੋ ਅਸੀਂ ਲਿਖਿਆ ਇੱਕ ਅੰਗਰੇਜ਼ੀ ਵਿੱਚ ਆਉਂਦੀ ਗਿੱਟ ਮਿਟਣੀ, ਇੱਕ ਅੰਗਰੇਜ਼ੀ ਵਿੱਚ ਆਉਂਦੀ ਗਿੱਟ ਮਿਟਣੀ, ਇਸ ਐਮ ਆਰ ਮੌਕੇ ਉੱਤੇ ਹੁੰਦੇ ਫਿੱਟਣੀ, ਕਿੱਥੇ ਲੱਗਣਾ ਹੈ ਸ਼ੁੱਡ, ਕਿੱਥੇ ਲੱਗਣਾ ਹੈ ਵੁੱਡ, ਇਸੇ ਗੱਲ ਨੇ ਦਿਮਾਗ ਸਾਡਾ ਚੱਟਿਆ, ਦੱਸ ਮੈਂ ਕੀ ਅਮਰੀਕਾ ਕੇ ਖੱਟਿਆ। ਤੇ ਮੈਂ ਹੁਣ ਜੇ ਤੁਸੀਂ ਹੁਣ ਮੌਕਾ ਹੀ ਦਿੱਤਾ, ਪਰ ਮੈਂ ਇਹਦੇ ਲਈ ਵੀ 2 ਲਾਈਨਾਂ ਲਿਖੀਆਂ, ਤੇ ਕਿਉਂਕਿ ਦੁੱਖ ਤੋਂ ਵੀ ਉਹ ਹਾਸੇ ਵਾਲੀਆਂ ਸੀਗੀਆਂ, ਪਰ ਅਸੀਂ ਕਿਉਂਕਿ ਕਾਮੇਡੀ ਕਰਦੇ ਹੁੰਦੇ ਸੀ, ਪਰ ਮੈਂ ਇਹਦੇ ਲਈ ਲਿਖੀਆਂ, ਉਹ ਇਹ ਲਿਖਿਆ ਵੀ ਜੇ ਇਹਨਾਂ ਨੂੰ ਸਮਝ ਕਿੱਦਾਂ ਆਉਂਦੀ ਹੈਗੀ ਆ, ਮੈਂ ਆਪਣੇ ਪੰਜਾਬੀ ਬੰਦੇ ਉੱਥੇ ਹੈਗੇ ਕਿਉਂਕਿ ਉੱਥੋਂ ਦੇ ਬੰਦੇ ਉਹੀ ਸਮਝਦੇ ਆ। ਮੈਂ ਲਿਖਿਆ ਸੀ ਲੋਕਾਂ ਨੂੰ ਸੁਣਾਉਣੀ ਹੈ, ਦਿੱਲੀ ਨਾਲ ਗੱਲ ਕਰ ਰਿਹਾ, ਮੈਂ ਦਿੱਲੀ ਨੂੰ ਕਹਿ ਰਿਹਾ, ਲੋਕਾਂ ਨੂੰ ਸੁਣਾਉਣੀ ਨਿੱਤ ਮਨ ਕੀ ਤੂੰ ਬਾਤ, ਮਨ ਆਪਣੇ 'ਚ ਮਾਰ ਇੱਕ ਵਾਰੀ ਝਾਤ, ਤੈਂ ਪਾਲੇ ਕੁੰਡਲੀਆਂ ਵਾਲੇ ਜ਼ਹਿਰੀ ਨਾਗ ਦਿੱਲੀਏ, ਹੁਣ ਵੀ ਜੇ ਤੈਨੂੰ ਭੋਰਾ ਅਕਲ ਨਾ ਆਈ, ਬਸ ਫੇਰ ਤੇਰੇ ਚੰਦਰੇ ਨੇ ਭਾਗ ਦਿੱਲੀਏ। ਜੀ ਓਹ ਜਸਵੀਰ ਜੀ, ਸੁਣ ਕੇ ਦਿਲ ਖੁਸ਼ ਹੋ ਗਿਆ, ਅਤੇ ਮੈਨੂੰ ਪਤਾ ਹੈ ਸਾਡੇ ਵਿਊਅਰਸ ਨੂੰ ਵੀ ਇਸ ਚੀਜ਼ ਦੇ ਨਾਲ ਹੋਰ ਹੌਸਲਾ ਮਿਲਿਆ, ਅਤੇ ਇਸ ਪ੍ਰੋਗਰਾਮ ਨੂੰ ਅਗਰ ਦਿੱਲੀ ਸਰਕਾਰ ਸੁਣ ਰਹੀ ਹੈ, ਤੁਹਾਨੂੰ ਹੋਪਫੁਲੀ ਥੋੜ੍ਹੀ ਜਿਹਾ ਅੰਦਾਜ਼ਾ ਹੋਏਗਾ ਕਿ ਕੀ ਐਟ ਸਟੇਕ 'ਤੇ ਹੈ। ਅਗਰ ਤੁਸੀਂ ਅੰਬਾਨੀ ਅਡਾਨੀ ਨਾਲ ਬਿਜ਼ਨਸ ਦੀ ਗੱਲ ਕਰ ਰਹੇ ਹੋ, ਤਾਂ ਇਹ ਬਿਜ਼ਨਸ ਦੇ ਵੀ ਨੰਬਰਸ ਆਪਣੇ ਖਿਆਲ 'ਚ ਰੱਖੋ। ਪ੍ਰੋਗਰਾਮ ਸਮਾਂ ਸਾਨੂੰ ਇੱਥੇ ਪ੍ਰੋਗਰਾਮ ਨੂੰ ਕੰਟੀਨਿਊ ਕਰਨ ਦਾ ਇਜਾਜ਼ਤ ਨਹੀਂ ਦਿੰਦਾ। ਸਨੀ ਜੀ, ਮੈਂ ਚਾਹਾਂਗੀ ਜਾਂਦੇ ਆਉਂਦੇ ਤੁਸੀਂ ਸਾਡੇ ਵਿਊਅਰਸ ਨੂੰ ਦੱਸੋ, ਅਗਰ ਉਹ ਇੱਕ ਆਂਟਰਪ੍ਰਨੋਰ ਹਨ, ਬਿਜ਼ਨਸ ਲੀਡਰ ਹਨ, ਕਿਸ ਤਰ੍ਹਾਂ ਉਹ
ਕੋਲੀਸ਼ਨ ਦੇ ਵਿੱਚ ਜੁੜ ਕੇ ਇਸ ਅੰਦੋਲਨ ਦੇ ਵਿੱਚ ਆਪਣਾ ਹਿੱਸਾ ਪਾ ਸਕਦੇ ਆ? ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਅਸ਼ਮਿਤਾ ਜੀ ਥੈਂਕ ਯੂ ਸੋ ਮੱਚ ਕਿ ਸਾਨੂੰ ਤੁਸੀਂ ਇੱਥੇ ਮੌਕਾ ਦਿੱਤਾ। ਜਿਹੜੇ ਸਾਰੇ ਇੱਥੇ NRIs ਸਾਡੀ ਆਵਾਜ਼ ਸੁਣਦੇ ਆ ਉਹ ਆਪਣੇ ਲੋਕਲ ਇਲੈਕਟਿਡ ਅਫੀਸ਼ੀਅਲਸ ਨੂੰ ਕਾਲ ਕਰਨ, ਰੀਚ ਆਊਟ ਕਰਨ, ਸਾਰਿਆਂ ਦੇ ਉਹਨਾਂ ਦੇ ਨੰਬਰ ਵੈਬਸਾਈਟ 'ਤੇ ਹੁੰਦੇ ਆ, ਔਰ ਉਹਨਾਂ ਨੂੰ ਕਹਿਣ ਕਿ ਇੱਕ ਲੈਟਰ ਲਿਖਣ, ਜਿਹੜਾ ਉਹਨਾਂ ਦਾ ਕਾਂਗਰਸਮੈਨ ਹੈਗਾ, ਲੋਕਲ ਸੈਨੇਟਰ ਹੈਗਾ, ਕਿ ਉਹ ਲੈਟਰ ਲਿਖਣ ਇੰਡੀਆ ਦੇ ਅੰਬੈਸਡਰ ਨੂੰ ਕਿ ਇਸ ਅਸੀਂ ਇਸ ਫਾਰਮਰਸ ਦੀ ਸਪੋਰਟ ਦੇ ਵਿੱਚ ਹੈਗੇ ਹਾਂ। ਔਰ ਦੂਸਰਾ, ਅੱਜ ਮੈਂ ਇੱਕ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਜਿੱਦਾਂ ਉੱਥੇ ਸਾਰੇ ਠੰਡ 'ਚ ਬੈਠੇ ਆ, ਔਰ ਇੱਕ ਆਪਾਂ ਛੋਟਾ ਜਿਹਾ ਸਾਰੇ ਇੱਕ 2 ਮਿੰਟ ਦਾ, 30 ਸੈਕਿੰਡ ਦਾ ਵੀਡੀਓ ਕਲਿੱਪ ਕਰੀਏ ਔਨ ਵਨ ਲੈਗ ਚੈਲੰਜ। ਵਨ ਲੈਗ ਚੈਲੰਜ ਇਸ ਕਿ ਆਪਾਂ ਇੱਕ ਲੱਕ 'ਤੇ ਖੜ੍ਹੇ ਹੋ ਕੇ ਬਾਹਰ ਟੀ ਸ਼ਰਟ ਪਾ ਕੇ ਠੰਡ ਦੇ ਵਿੱਚ 30 ਸੈਕਿੰਡ ਦਾ ਕਲਿੱਪ ਕਰਕੇ ਸ਼ੇਅਰ ਕਰੀਏ ਵਟਸਐਪ 'ਤੇ, ਆਪਣੀ ਫੇਸਬੁੱਕ 'ਤੇ, ਔਰ ਉਹਦੇ ਵਿੱਚ ਆਪਾਂ ਇੰਨਾ ਹੀ ਕਹਿਣਾ ਹੈਗਾ ਕਿ ਵੀ ਆਰ NRI ਫਾਰਮਰਸ ਐਂਡ ਵੀ ਸਪੋਰਟ ਫਾਰਮਰਸ। ਔਰ ਉਹਦੇ ਵਿੱਚ ਉਹ ਜਿਹੜਾ ਠੰਡ ਦੇ ਵਿੱਚ ਖੜ੍ਹ ਕੇ ਟੀ ਸ਼ਰਟ ਪਾ ਕੇ ਬਾਹਰ ਨਿਊ ਜਰਸੀ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਹੈਗੇ ਆ, ਉਹ ਸਾਨੂੰ ਫੀਲ ਹੋਊਗਾ ਕਿ ਸਾਡੇ ਜਿਹੜੇ ਭਰਾ ਉੱਥੇ ਰੋਡ 'ਤੇ ਬੈਠੇ ਉਹ ਕਿੱਦਾਂ ਫੀਲ ਕਰ ਰਹੇ ਆ। ਔਰ ਦੂਜਾ, ਇੱਕ ਲੱਤ ਦਾ ਸਿੰਬਲ ਇਹ ਹੈਗਾ ਆ ਅਸ਼ਮਿਤਾ ਜੀ, ਕਿ ਜੇ ਤੁਹਾਡਾ 50% ਜਿਹੜਾ ਸਿਟੀਜ਼ਨ ਹੈਗਾ ਆ, ਮੋਰ ਦੈਨ 50% ਉਹ ਇੰਪੈਕਟਡ ਆ, ਇੰਡੀਆ ਅੱਜ ਇੱਕ ਲੱਤ 'ਤੇ ਖੜਾ ਹੈਗਾ ਆ, ਉਹ ਜਿਹੜਾ ਵਨ ਲੈਗ ਚੈਲੰਜ ਆ ਉਹ ਇਹਦਾ ਸਿੰਬਲ ਹੋਊਗਾ ਕਿ ਇੰਡੀਆ ਅੱਜ ਇੱਕ ਲੱਤ 'ਤੇ ਖੜਾ ਹੈਗਾ ਵਿਦਆਊਟ ਮੋਰ ਦੈਨ 50% ਆਫ ਦੇਅਰ ਪਾਪੂਲੇਸ਼ਨ। ਬਹੁਤ ਵਧੀਆ ਆਈਡੀਆ, ਥੈਂਕ ਯੂ ਸੋ ਮਚ। ਇੱਕ ਵਾਰੀ ਫਿਰ ਸਰ ਜੀ, ਸੌਰੀ, ਮੈਨੂੰ ਇੱਕ ਖਿਆਲ ਆਇਆ, ਭਾਜੀ ਦੀ ਗੱਲ ਬਹੁਤ ਪਿਆਰੀ ਹੈਗੀ ਹੈ। ਇੱਕ ਜਿਹੜੇ ਹੁਣ ਆਪਣੇ ਐਂਟਰਪ੍ਰੀਨਰਸ ਹੈ, ਹੁਣ ਜਿਹੜੀ ਸਾਡੇ ਤੋਂ ਵੀ ਅਗਲੀ ਜਨਰੇਸ਼ਨ, ਉਹ ਬਹੁਤ ਸਿਆਣੀ ਹੈਗੀ ਹੈ, ਕਿ ਜਿਵੇਂ ਦੇਖੋ ਫੇਸਬੁੱਕ ਮੀਡੀਆ ਹੈਗਾ, ਫੇਸਬੁੱਕ 'ਤੇ ਆਪਾਂ ਦੇਖਦੇ ਹਾਂ ਕਿ ਬਹੁਤ ਲੋਕਾਂ ਨੇ ਗਲਤ ਕੰਟੈਂਟ ਪਾਇਆ ਜਿਹੜਾ ਠੀਕ ਵੀ ਨਹੀਂ ਹੈਗਾ। ਮੈਨੂੰ ਲੱਗਦਾ ਕਿ ਪੰਜਾਬੀ ਸ਼ੁਰੂ ਕਰਨਾ ਚਾਹੀਦਾ ਫਿੱਟੇ ਮੂੰਹ, ਕਿ ਜਿਹੜਾ ਬੰਦਾ ਗਲਤ ਗੱਲਾਂ ਕਰਦਾ ਅਸੀਂ ਫਿੱਟੇ ਮੂੰਹ 'ਤੇ ਉਹਦਾ ਜਲੂਸ ਕੱਢਾਂਗੇ। ਜਿਵੇਂ ਹੁਣ ਜਿਹੜੀ ਇੰਡੀਅਨ ਗੌਰਮੈਂਟ ਆ, ਉਹਨਾਂ ਨੇ ਬੜੇ ਏਜੰਟ ਰੱਖੇ ਆ ਜਿਹੜੇ ਸਾਡੇ ਕੰਟੈਂਟ ਨੂੰ ਬਦਲ ਕੇ ਉਹਦਾ ਕੁਛ ਹੋਰ ਦਾ ਹੋਰ ਬਣਾ ਦਿੰਦੇ ਆ। ਸੋ ਇੱਕ ਫਿੱਟੇ ਮੂੰਹ ਕੰਪਨੀ ਆਪਾਂ ਨੂੰ ਚਾਹੀਦੀ ਹੈ, ਇੱਕ ਜਿਵੇਂ ਐਮਾਜ਼ੋਨ ਖੋਲੀ ਹੈਗੀ, ਜੈਫ ਬੈਜ਼ੋਸ ਨੇ, ਆਪਾਂ ਨੂੰ ਵੀ ਕੋਈ ਖੋਲਣੀ ਚਾਹੀਦੀ ਹੈ ਕਿ ਜਦੋਂ ਪੰਜਾਬ ਦੀ ਜਿਹੜੀ ਚੀਜ਼ਾਂ ਹੈ ਕਿ ਉੱਥੇ ਲੋਕੀ ਪਾਥੀਆਂ ਵੇਚੀ ਜਾਂਦੇ ਆ ਐਮਾਜ਼ੋਨ 'ਤੇ, ਤਾਂ ਅਸੀਂ ਐਮਾਜ਼ੋਨ ਵਰਗੀ ਕੰਪਨੀ ਆਪਣੀ ਹੋਵੇ ਤਾਂ ਅਸੀਂ ਉਹਦੇ 'ਤੇ ਸਿੱਧੀਆਂ ਚੀਜ਼ਾਂ ਵੇਚ ਸਕਦੇ ਹਾਂ ਵੀ, ਤਾਂ ਜੋ ਅਸੀਂ ਉਹਨਾਂ ਦੇ ਉਹਦੇ 'ਚੋਂ ਨਿਕਲੀਏ ਚੁੰਗਲ 'ਚੋਂ। ਬੰਦਾ ਤੁਹਾਡਾ ਫਾਇਦਾ ਉਦੋਂ ਉਠਾਉਂਦਾ ਜਦੋਂ ਬੰਦੇ ਨੂੰ ਇਹ ਪਤਾ ਹੋਵੇ ਵੀ ਸਾਡਾ ਸਾਡੇ ਤੋਂ ਬਿਨਾਂ ਦਾ ਸਰਨਾ ਨਹੀਂ। ਤੁਹਾਡੇ ਕੋਲ ਕੋਈ ਹੋਰ ਨਵੀਂ ਜਨਰੇਸ਼ਨ ਨੂੰ ਸੋਚਣਾ ਚਾਹੀਦਾ ਕਿ ਤੁਹਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਹੈ ਇਹਦੇ 'ਚੋਂ ਕਿਵੇਂ ਨਿਕਲੀਏ ਟੈਕਨੋਲੋਜੀ ਨਾਲ। ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਇੱਕ ਵਾਰੀ ਫਿਰ ਪੈਨਲ ਨੂੰ, ਸੁਖਵਿੰਦਰ ਸਿੰਘ ਕੇਲਾ ਜੀ, ਜਸਵੀਰ ਗਿੱਲ ਜੀ ਐਂਡ ਆਫਕੋਰਸ ਰੂਬੀ ਦਿਓਲ ਜੀ, ਤੁਸੀਂ ਸਾਡੇ ਨਾਲ ਜੁੜੇ ਇਸ ਪ੍ਰੋਗਰਾਮ ਦੇ ਵਿੱਚ, ਆਪਾਂ ਧੰਨਵਾਦੀ ਹਾਂ ਤੁਹਾਡੇ ਖਿਆਲਾਤ ਲਈ, ਤੁਹਾਡੀ ਕੰਟਰੀਬਿਊਸ਼ਨ ਲਈ ਇੱਕ ਬਿਜ਼ਨਸ ਤੌਰ 'ਤੇ ਇਸ ਅੰਦੋਲਨ ਦੇ ਵਿੱਚ, ਅਤੇ ਇਸੇ ਤਰ੍ਹਾਂ ਪ੍ਰੋਗਰਾਮਿੰਗ ਜਾਰੀ ਰੱਖਾਂਗੇ ਕਿ ਕਿਸ ਤਰ੍ਹਾਂ ਤੁਸੀਂ ਵੀ ਆਪਣਾ ਹਿੱਸਾ ਪਾ ਸਕਦੇ ਹੋ। ਪੈਨਲ ਨੂੰ ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ, ਸਤਿ ਸ਼੍ਰੀ ਅਕਾਲ। ਐਂਡ ਮੈਂ ਜਾਂਦਿਆਂ ਦੇ ਵਿਊਜ਼ ਨੂੰ ਸਿਰਫ ਇਹੀ ਦੱਸਣਾ ਚਾਹੁੰਦੀ ਹਾਂ ਕਿ ਜਿੱਥੇ ਸੋਸ਼ਲ ਮੀਡੀਆ ਦਾ ਰੋਲ ਆਉਂਦਾ ਹੈ, ਇਹਦੇ ਉੱਤੇ ਵੀ ਆਪਾਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮਿੰਗ ਲੈ ਕੇ ਆਵਾਂਗੇ, ਕਿਸ ਤਰ੍ਹਾਂ ਸੋਸ਼ਲ ਮੀਡੀਆ ਦਾ ਹੱਥ ਇੱਕ ਬਹੁਤ ਵੱਡੇ ਲੈਵਲ 'ਤੇ ਪੋਜ਼ਿਟਿਵ ਤਰੀਕੇ ਨਾਲ ਅਤੇ ਨੈਗੇਟਿਵ ਤਰੀਕੇ ਨਾਲ ਇਸ ਅੰਦੋਲਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਤੁਸੀਂ ਪੋਜ਼ਿਟਿਵ ਸਾਈਡ 'ਤੇ ਜੁੜ ਕੇ ਸੋਸ਼ਲ ਮੀਡੀਆ ਨੂੰ ਯੂਜ਼ ਕਰ ਸਕਦੇ ਹੋ। ਹੋਪਫੁਲੀ ਇਸ ਚੀਜ਼ ਨੂੰ ਸਹੀ ਤਰੀਕੇ ਦੇ ਨਾਲ ਪੁਸ਼ ਕਰਨ ਲਈ, ਵੰਸ ਅਗੈਨ ਮੈਂ ਦਿੱਲੀ ਤੋਂ ਤੁਹਾਡੇ ਨਾਲ ਜੁੜੀ ਹਾਂ। ਬਹੁਤ ਮੈਨੂੰ ਖੁਸ਼ੀ ਹੈ ਕਿ ਮੈਨੂੰ ਇਹ ਮੌਕਾ ਮਿਲਿਆ ਟੀਮ ਨੂੰ ਜੁਆਇਨ ਕਰਨ ਦਾ। ਔਨ ਦਾ ਗਰਾਊਂਡ ਕੀ ਕੁਛ ਹੋ ਰਿਹਾ ਇਸ ਚੀਜ਼ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਬਟ ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।